तिन्ने ताप निवारण हारा दुख हंता सुख रास ताको देगन न को लगे जाकी प्रव आ गए अरदास ओ मना गाफला छड दे गफलता नो तू कदे सोचदा ना के तेरा फर्ज किए काटा 24,000 दा रोज पैंदा एदू बद फिर हो बना हर्ज किए ओ जद अपने हथी न दान करदा अगे वास्ते लभदा कर्ज किए जेकर गुरु उपदेश न मनदा तू तेनु होरा ने सकना बर्ज किए ओ चल बुले शाय उथे चलिए ओ जिथे लोक अकल दे अन्ने कोई ना तेरी जात पछाने पर कोई ना तेनू मने। बुले शाह कहंदा चल उथे चलिए किथे जिथे लोक अकल दे अन्ने ना कोई तेरी जात पछाने ना कोई तेनू मने। झगड़ा कहदा हुण एक सियासत दा जा भी मैं सिख हाँ तू मुसलमान है मैं हिंदू हाँ जात बिजातियां दे झगड़े। बुले शाह कहना उन्हां ते चल जेड़े अकल दे अन्ने ने। अकल दे अन्ने कौन जेड़े कहंदे ने रब दी इक्को ही जात है ना मैं मुसलमान हाँ ना मैं हिंदू हाँ मैं तां रब दा बंदा। अकल दे अन्ने ते चल नित नजारे माण अकलां वालियां तों दूर रह जेड़े अकलां ने साड़ते ना चार अखर पढ़ गए पार्टियां च बढ़ गए गड़बड़ा करन लग पे एक दूए नू नफरत दी नजर वेखन लग गए। बुले शाह कहंदा दूर रह उस दुनिया तो कमले अज चल जिथे तेरी जात ना पछाने ना कोई तेनू मत्था टेके ना तेनू टेकना पवे किसी नू। रब दी जात है कि इलाही जोत उन्ना च रह चल बुले शाह उथे चलिए जिथे लोक अकल दे अन्ने ना कोई यारा तेरी जात पछाने ना कोई तेनू मने तू भी अकल दा अन्ना ही है। बुले शाह कहंदा अकल दा अन्ना किनू कहे जिनू विश्वास है जेड़ा कहंदा मेरे गुरु दा मैं मैनू दुनिया ताईं कोई मतलब नहीं ओनू अकल दा अन्ना कहे। बुले शाह ने बहुत उच्चे दिमागियां नू अकल दे अन्ने निंदे नहीं हन उहने ओह कहंदा जिहड़े कहंदे ने ना वी साडा रब असीं रब दे साडी कोई जात नहीं ओह बंदा है उहनां च चल अकलां वालियां तों जिहड़े अकलां ने साड़ फूक ते उहनां तों दूर रह। इक पहला शब्द आया सी वीर दा तीनों ही ताप निवारण हारा दुख हंता सुख रास। तीन ताप दस्से किहड़े ताप पहला ताप सब दुनिया जानदी है भाई देह नूं ताप चढ़दा मलेरिया जां टाइफाइड जां क्या हो गया पहला शरीरक ताप है। दूआ ताप इहदे मन नूं चढ़दा मन दा बुखार कदे नहीं उतरदा मैं कमाई कर लां दूआ ताप कहदा मन दा जिहड़े मन नूं बुखार चढ़ गया कल्पना लग गई उहनूं रात दिन तड़फी जाऊगा ओह मन नूं बुखार है। इक बुखार है आत्मा नूं जन्म लै लिया मर गया फिर जन्म लै लिया फिर मर गया 84 चलिया गया कुत्ते कुकर पशु पंछी हुंदा फिरी गया आत्मा नूं बुखार है मैली हो गई आत्मा पापां दी मारी। तीन ताप है शरीर दा मन दा आत्मा दा कहिंदे तिन्ने ताप उतर जांदे जदों बंदा सतगुरां दी शरण तकदा। लओ आ कविता सुनो कबीरां तों थोड़ा दर्शन करके जी पापी जीव अनेकें तर गए। इह कविता होगी गुरु नानक साहब दी जिहड़े इंसान ने दर्शन किते उह तर गया। ऐ नहीं कहा भाई भाई नाम जप के तर गया जां पुन करके नहीं नहीं गुरु नानक साहब दे दर्शन इन्ने पवित्र उत्तम सी उन्हां दे दर्शनां तों ही करोड़ां पापी तर गए। जे दर्शन ना तारदे गुरु नानक साहब दे तां कौडे वर्गे राक्ष नहीं तरदे सी। कौडे ने किहड़े जप कीते सी कड़ाहे च बंदे भुन के खांदा हुंदा सज्जन ठग वर्गे ठगियां मारदे हुंदे गुरु नानक दे दर्शनां ने सब तार दित्ते पहले किनारे ला दित्ते। आ कविता सुनो थोड़ा दर्शन करके जी पापी जीव अनेक ही तर गए। हो जो सागर नीर भरिया ते ते औगण बीच हमारे दया करो मेहर पावो सतगुर डुबदे पत्थर तारे। गुरु नानक प्यारे दी संगते सिफत करी ना जावे ओ तारे सतगुर ने जिन्हां नूं किते जगा ना थावे। सच्चियां बला ते सी रीठे नाल रसां दे भर गया थोड़ा दर्शन करके जी पापी जीव अनेका तर गए। तैं बिच पहाड़ा वे जाके तारे बली कंदारी जल खिच लिया बौड़ी दा रोकी पंजे उत्ते पहाड़ी। जद चरनी डिग प्यासी ओदे पाप तरन जम जर गया थोड़ा दर्शन करके जी पापी जीव करोड़ा तर गए। बिच संगला दीप दे जी राजे सुनी आप दी बाणी नित करे अड़ी कानू
ਉਸ ਨੂੰ ਪਾਵੇ ਅੰਨਾ ਪਾਣੀ। ਸਾਡੇ ਅੰਮ੍ਰਿਤ ਬਾਣੀ ਨੂੰ ਸੁੱਕਾ ਬਾਗ ਹਰਾ ਸੀ ਕਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਸੱਚ ਸ਼ਹਿਰ ਤਲੰਬੇ ਦੇ ਜਾ ਕੇ ਸੱਜਣ ਠੱਗ ਨੂੰ ਤਾਰਿਆ, ਸੁਣੀ ਅਰਜ ਗਰੀਬਾਂ ਦੀ ਤਾਂ ਦੁਖੀਆਂ ਦਾ ਦਰਦ ਨਿਵਾਰਿਆ। ਬਾਲੇ ਮਰਦਾਨੇ ਨੂੰ ਲੈ ਕੇ ਸੰਗ ਉਸ ਦੇ ਕਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਇੱਕ ਲੜਕੀ ਰਾਜੇ ਦੀ, ਇੱਕ ਲੜਕੀ ਰਾਜੇ ਦੀ, ਜਦ ਉਹ ਜੰਝ ਚਰਨ ਨੂੰ ਜਾਵੇ, ਤੇਰੀ ਬਾਣੀ ਦਾਤਾ ਜੀ ਉਸ ਨੂੰ ਨਾਰੀ ਪੁਰਖ ਬਣਾਵੇ। ਜਿੱਥੇ ਆਪ ਖਲੋ ਜਾਂਦੇ ਤਿਨਕੇ ਵਿਗੜੇ ਕਾਰਜ ਸਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜੇ ਤਰ ਗਏ। ਹਰ ਕੇ ਮਰਦਾਨੇ ਨੂੰ ਕੌਡਾ ਵਿੱਚ ਕਿੜਾਹੇ ਸਿੱਟਦਾ, ਪਛਤਾਵੇ ਵੇਲੇ ਨੂੰ ਪੋਲਾ ਮੀਰ ਦਰਾ ਦਰ ਪਿੱਟਦਾ। ਤੇਰੀ ਨਜ਼ਰ ਮਿਹਰ ਦੀ ਤੈ ਉੱਥੇ ਤਪੇ ਕੜਾਹੇ ਠਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰ ਗਏ। ਕੌਰ ਭੁੱਖਾ ਮਾਇਆ ਦਾ ਜੀ ਨੇ ਜੋੜੇ ਕਈ ਖਜਾਨੇ, ਉਹਨੂੰ ਗਿਆਨ ਕਿਰਾਤਾ ਸੀ ਦੇ ਕੇ ਸੂਈ ਇਸ ਬਹਾਨੇ। ਮਾਇਆ ਸੰਗ ਨ ਜਾਂਦੀ ਹੈ ਇੱਥੇ ਬਹੁਤ ਜੋੜ ਕੇ ਤਰ ਗਏ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਮੈਂ ਔਗਣ ਹਾਰਾ ਜੀ ਮੇਰੇ ਵਿੱਚ ਨਹੀਂ ਗੁਣ ਕੋਈ, ਤੁਹਾਡੇ ਦਰ ਆ ਕੇ ਤਾਂ ਮਿਲਦੀ ਨਿਰਗੁਣੀਆਂ ਨੂੰ ਟੋਈ। ਇਹ ਸ਼ਹਿਰ ਬਰਾੜ ਕਹੇ ਬਾਣੀ ਅੰਮ੍ਰਿਤ ਰੂਪੀ ਪਰ ਗਿਆ, ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਅਨੇਕਾਂ ਹੀ ਤਰ ਗਏ। ਗੁਰੂ ਨਾਨਕ ਸਾਹਿਬ ਪਾਵਨ ਹਸਤੀ ਰੱਬ ਦਾ ਨੂਰ ਸੀ, ਉਹਨਾਂ ਨੇ ਪਾਪੀਆਂ ਨੂੰ ਤਾਰਨ ਵਾਸਤੇ ਤਾਂ ਅਵਤਾਰ ਹੀ ਲਿਆ ਸੀ। ਲਓ ਮੈਂ ਇੱਕ ਹੋਰ ਬੇਨਤੀ ਕਰਨ ਲੱਗਿਆ, ਸੱਜਣਾ ਨੇ ਸਾਨੂੰ ਹੁਕਮ ਦਿੱਤਾ ਬਈ ਦਿਨ ਵਿੱਚ ਜਿਵੇਂ ਤੁਸੀਂ ਕਰਤਾਰ ਸਿੰਘ ਸਰਾਭੇ ਦਾ ਇਤਿਹਾਸ ਸੁਣਾਇਆ, ਉਹ ਇੱਥੇ ਕਿਸੇ ਆਮ ਕਵਿ ਸ਼ਰਬੀਰ ਨੇ ਬੋਲਿਆ ਨਹੀਂ ਸੀ। ਸਾਡੇ ਕੋਲੋਂ ਇੱਕ ਅੱਧੀ ਪਾਰਟੀ ਲਗਾਈ ਹੈ, ਕਿਸੇ ਪਾਰਟੀ ਨੇ ਹਾਲੇ ਕਰਤਾਰ ਸਿੰਘ ਸਰਾਭੇ ਦਾ ਗਾਉਣ ਸਾਤੋਂ ਨਾ ਮੰਗ ਕੀਤੀ ਹੈ, ਨਾ ਅਸੀਂ ਕਿਸੇ ਨੂੰ ਦਿੱਤਾ। ਊਧਮ ਸਿੰਘ ਦਾ ਗਾਉਣ ਸਾਡਾ ਬਹੁਤ ਲੜਕੇ ਗਾਉਂਦੇ ਹੈ, ਪਰ ਅੱਜ ਮੈਨੂੰ ਵੀਰਾਂ ਨੇ ਇਹੀ ਕਿਹਾ ਬਈ ਤੁਹਾਡਾ ਬਣਾਇਆ ਹੋਇਆ ਲਿਖਿਆ ਹੋਇਆ ਤੁਸੀਂ ਸਾਨੂੰ ਊਧਮ ਸਿੰਘ ਸੁਣਾਓ। ਮੈਂ ਅਰਜ ਕਰਦਾ ਇੱਕ ਭਰਾਵਾਂ ਅੱਗੇ, ਉਹਦਾ ਜਿਹੜਾ ਰੰਗ ਹੈ ਨਾ ਤੁਸੀਂ ਉਸ ਨੂੰ ਜਿਹੜੇ ਪਿਆਰ ਨਾਲ ਧੱਕਿਓ। ਊਧਮ ਸਿੰਘ ਆਪਣਾ ਹੁਣ ਤਾਂ ਤੁਹਾਡਾ ਵੀ ਗੁਆਂਢੀ ਸੀ, ਪਰ ਸਾਡੇ ਪਿੰਡ ਤੋਂ ਸਾਰੇ ਹੀ 12 ਮੀਲ ਸੁਨਾਮ ਸ਼ਹਿਰ ਹੈ ਸ਼ਿਪ ਦੇ ਪਾਸੇ, ਸੁਨਾਮ ਦੇ ਵਿੱਚ ਤੁਹਾਨੂੰ ਪਤਾ ਸਰਦਾਰ ਊਧਮ ਸਿੰਘ ਜੀ ਆਏ ਸੀ, ਰੱਬ ਨੇ ਭੇਜੇ ਹੋਏ। ਇਹ ਉਹਦੀਆਂ ਮੋਟੀਆਂ ਜਿਹੀਆਂ ਗੱਲਾਂ ਸੁਣਨੀਆਂ ਥੋੜੇ ਜਿਹੀਆਂ, ਉਹ ਕਿਸ ਤਰ੍ਹਾਂ ਕਿਹੜੇ ਘਰਾਣੇ ਚ ਪੈਦਾ ਹੋਇਆ। ਉਹ ਸੀ ਸਿੱਖ ਖਾਨਦਾਨ ਚ, ਊਧਮ ਸਿੰਘ ਦੇ ਚਾਚੇ ਤਾਏ ਮਾਤਾ ਪਿਤਾ ਉਹ ਸਿੱਖੀ ਖਾਨਦਾਨ ਸੀ। ਅੰਮ੍ਰਿਤਪਾਨ ਕੀਤਾ ਹੋਇਆ ਕਮਾਉਣ ਦੇ ਘਰੇ ਜਨਮ ਸੀ, ਜਿੰਨੇ ਕਮਾਉ ਨੇ ਸੁਨਾਮ ਦੇ, ਹੁਣ ਜਾ ਕੇ ਵੇਖਿਆ ਉਹ ਸਾਰੇ ਸਿੱਖ ਘਰਾਣਿਆਂ ਚ ਨੇ, ਅੰਮ੍ਰਿਤ ਛਕਦੇ ਨੇ, ਜੇ ਲੋੜ ਪੈ ਜਾਏ ਪੰਥ ਨੂੰ ਜੇਲ੍ਹਾਂ ਚ ਜਾਂਦੇ ਨੇ, ਦੁੱਖ ਉਠਾਉਂਦੇ ਨੇ। ਜਿਹੜਾ ਊਧਮ ਸਿੰਘ ਦਾ ਪਿਤਾ ਸੀ ਨਾ ਸਰਦਾਰ ਟਹਿਲ ਸਿੰਘ, ਉਹ ਇੱਕ ਰੇਲਵਾਈ ਫਾਟਕ ਤੇ ਨੌਕਰ ਸੀ, ਜਿਹੜੀ ਪਟਿਆਲਿਓਂ ਸੜਕ ਗਈ ਬਠਿੰਡੇ ਵਗੈਰੇ ਨੂੰ ਆ ਗਈਆਂ ਫੌਜਾਂ। ਮੇਰੇ ਵੀਰ ਉਹਨਾਂ ਨੂੰ ਬੇਨਤੀ ਕਰਦਾ ਸੀ ਕਿ ਰੇਲਵਾਈ ਫਾਟਕ ਤੇ ਸਰਦਾਰ ਊਧਮ ਸਿੰਘ ਦਾ ਪਿਤਾ ਟਹਿਲ ਸਿੰਘ ਨੌਕਰ ਹੁੰਦਾ ਸੀ। ਇੱਕ ਅੰਗਰੇਜ਼ ਆ ਰਿਹਾ ਸੀ ਡਿਊਟੀ, ਉਹਦੀ ਕਾਰ ਬੜੀ ਸਪੀਡ ਤੇ ਆ ਰਹੀ ਸੀ ਜ਼ੋਰਾਂ ਦੀ ਘੂੰਕ ਦੀ। ਸਰਦਾਰ ਊਧਮ ਸਿੰਘ ਦਾ ਪਿਤਾ ਭੱਜ ਕੇ ਰੇਲਵਾਈ ਦਾ ਫਾਟਕ ਲੱਗਿਆ ਬੰਦ ਕਰਨ, ਰੇਲ ਆ ਰਹੀ ਸੀ, ਕਾਰ ਦਾ ਐਕਸੀਡੈਂਟ ਹੋ ਗਿਆ। ਕਾਰ ਦੇ ਐਕਸੀਡੈਂਟ ਤੋਂ ਸਰਦਾਰ ਊਧਮ ਸਿੰਘ ਦਾ ਪਿਤਾ ਟਹਿਲ ਸਿੰਘ ਉਹ ਸਤਿਗੁਰਾਂ ਨੂੰ ਪਿਆਰਾ ਹੋਇਆ, ਸੰਸਾਰ ਛੱਡ ਕੇ ਤੁਰਦਾ ਲੱਗਿਆ। ਊਧਮ ਸਿੰਘ ਦਾ ਚਾਚਾ ਸੀ ਚੈਂਚਲ ਸਿੰਘ, ਚੈਂਚਲ ਸਿੰਘ 11 ਸਾਲ ਗ੍ਰੰਥੀ ਰਿਹਾ ਗੁਰਦੁਆਰੇ ਅੰਮ੍ਰਿਤਸਰ। ਚੈਂਚਲ ਸਿੰਘ ਉਹਨਾਂ ਦਿਨਾਂ ਚ ਘਰ ਆਇਆ ਹੋਇਆ ਸੀ। ਚੈਂਚਲ ਸਿੰਘ ਨੇ ਆ ਕੇ ਆਪਦੇ ਭਰਾ ਸਰਦਾਰ ਟਹਿਲ ਸਿੰਘ ਦੀ ਲਾਸ਼ ਉਠਾਈ, ਸ਼ਮਸ਼ਾਨ ਭੂਮਿਕਾ ਚ ਲੈ ਗਿਆ ਸਤਸੰਗੀਆਂ ਨਾਲ, ਸਿੰਘਾਂ ਨਾਲ। ਕਹਿੰਦੇ ਨੇ ਇੱਕ ਹੋਰ ਹੁਕਮ ਹੈ ਸਿੱਖ ਨੂੰ, ਸਿੱਖ ਕਿਹਨੂੰ ਕਿਹਾ ਬਈ, ਸਿੱਖ ਹੁਕਮ ਮੰਨੇ ਭਾਣਾ ਮੰਨੇ ਰੋਵੇ ਨਾ, ਉਹਦਾ ਕੋਈ ਨੁਕਸਾਨ ਹੈ ਕੋਈ ਨਫ਼ਾ। ਸਿੱਖ ਨੂੰ ਹੁਕਮ ਹੈ ਆਂਸੂ ਨਾ ਸਿੱਟੀ, ਭਾਣਾ ਮੰਨ ਵਾਹਿਗੁਰੂ ਦਾ, ਕਹੇ ਅੱਛਾ ਜੋ ਤੈਂ ਕਰਤਾ ਤੇਰਾ ਸ਼ੁਕਰ ਹੈ। ਕਹਿੰਦੇ ਨੇ ਸਰਦਾਰ ਊਧਮ ਸਿੰਘ ਦੇ ਚਾਚੇ ਚੈਂਚਲ ਸਿੰਘ ਨੇ ਆਪਦੇ ਭਰਾ ਦੀ ਟਹਿਲ ਸਿੰਘ ਦੀ ਲਾਸ਼ ਦਾਹ ਕੀਤੀ ਅਤੇ ਇੱਖਾਂ ਚੋਂ ਆਂਸੂ ਨਹੀਂ ਸਿੱਟਿਆ। ਜਦ ਮੁੜ ਕੇ ਘਰ ਆਇਆ ਸਾਰੀਆਂ ਸੰਗਤਾਂ ਆਲੇ ਦੁਆਲੇ ਬਹਿ ਗਈਆਂ, ਟਹਿਲ ਸਿੰਘ ਨੂੰ ਕਹਿਣ ਲੱਗੇ ਬਈ ਭਾਈ ਚੱਲ ਤੇਰੇ ਵੀਰ ਦੀ ਮੌਤ ਹੋ ਗਈ, ਕੋਈ ਗੱਲ ਨੀ, ਤੂੰ ਰੱਬ ਦਾ ਨਾਂ ਜਪ। ਉੱਥੇ ਫਿਰਦਾ ਸੀ ਊਧਮ ਸਿੰਘ ਸੀ ਉਹ ਸਾਰਾ ਹੀ 3 ਕੁ ਸਾਲ ਦਾ ਛੋਟਾ ਜਿਹਾ ਬੱਚਾ, ਉਹਨੂੰ ਪਤਾ ਲੱਗ ਗਿਆ ਵੀ ਮੇਰੇ ਪਿਤਾ ਦੀ ਮੌਤ ਹੋ ਗਈ।
ਉਹਨੇ ਭੱਜ ਕੇ ਚਾਚਾ ਚੈਂਚਲ ਸਿੰਘ ਦੀਆਂ ਲੱਤਾਂ ਨੂੰ ਗਲਬੱਕੜੀ ਜੱਫੀ ਜੀ ਪਾ ਕੇ ਚਾਚੇ ਦੇ ਮੂੰਹ ਕੰਨੀ ਤਾਹਾਂ ਨੂੰ ਮੂੰਹ ਕਰਕੇ ਤਾਹਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਚਾਚੇ ਨੂੰ ਜਦੋਂ ਰੋ ਰੋ ਕੇ ਕੂਕਾਂ ਸੁਣਾਈਆਂ ਕਹਿਰ ਦੀਆਂ, ਕੋਲ ਵਰਗਾ ਆਵਾਜ਼ ਨਿੱਕੇ ਜੇ ਬੱਚੇ ਦਾ। ਚਾਚਾ ਚੈਂਚਲ ਸਿੰਘ ਭਾਣਾ ਮੰਨਦਾ ਸੀ, ਰੋਂਦਾ ਨਹੀਂ ਸੀ, ਦਿਲ ਪੱਥਰ ਵਰਗਾ ਸੀ, ਪਰ ਕਹਿੰਦੇ ਨੇ ਉਸ ਬੱਚੇ ਦੀਆਂ ਕੂਕਾਂ ਨੇ ਕੂਕਾਂ ਚਾਚੇ ਦੀਆਂ ਵੀ ਕੱਢ ਦਿੱਤੀਆਂ। ਉਹਦੇ ਵੀ ਬਰਾਗ ਵਿੱਚ ਆਂਸੂ ਆਏ। ਸਿੱਖ ਸਮਝਾਉਣ ਲੱਗੇ, ਚੈਂਚਲ ਸਿਆਂ ਉਹ ਸਿੱਖ ਦੇ ਪੁੱਤ ਨੂੰ ਹੁਕਮ ਹੈ ਭਾਣਾ ਮੰਨੇ, ਰੋਵੇ ਨਾ, ਤੂੰ ਰੋਂਦਾ ਕਿਉਂ ਹੈ? ਉਹ ਆਦਾ, ਉਹ ਸਿੱਖੋ ਮੈਂ ਰੋਂਦਾ ਨਹੀਂ, ਮੈਂ ਬੱਚੇ ਦੀ ਜ਼ਿੰਦਗੀ ਨੂੰ ਰੋਂਦਾ। ਨਿੱਕਾ ਜਿਹਾ ਬੱਚਾ ਰਹਿ ਗਿਆ ਕੋਮਲ ਫੁੱਲ, ਮਾਂ ਇਹਦੀ ਪਹਿਲਾਂ ਮਰ ਗਈ, ਨਰਾਇਣ ਕੌਰ ਮਾਂ ਊਧਮ ਸਿੰਘ ਦੀ ਪਹਿਲਾਂ ਮਰ ਗਈ ਸੀ ਤੇ ਪਿਤਾ ਬਾਅਦ ਵਿੱਚ ਮਰ ਗਿਆ, 3 ਮਹੀਨਿਆਂ ਦੇ ਫਾਸਲੇ ਚ ਦੋਨੋਂ ਚਲੇ ਗਏ ਸੀ। ਉਹ ਕਹਿੰਦਾ ਇੱਕ ਕੋਮਲ ਕਲੀ ਮਾਸੂਮ ਬੱਚਾ ਰਹਿ ਗਿਆ, ਮੈਂ ਇਹਨੂੰ ਪਾਲਣ ਵਾਸਤੇ ਬੜਾ ਔਖਾ ਹੋਊਂਗਾ, ਮੈਂ ਤਾਂ ਰੋਂਦਾ। ਸਿੱਖ ਕਹਿੰਦੇ ਐ ਕਰ, ਕਿਉਂ ਰੋਂਦਾ? ਲਿਖਾ ਦੋ ਲਬਾਈ ਨੂੰ, ਮੈਂ ਤਾਂ ਰੋਂਦਾ ਭਰਾਵੋ। ਉਹ ਕਹਿੰਦੇ ਇਉਂ ਕਰ, ਰੋ ਨਾ, ਇਸ ਬੱਚੇ ਊਧਮ ਸਿੰਘ ਨੂੰ ਉਠਾ ਕੇ ਛਾਤੀ ਨਾਲ ਲਾ ਕੇ ਅੰਮ੍ਰਿਤਸਰ ਲੈ ਜਾ। ਅੰਮ੍ਰਿਤਸਰ ਲੈ ਜਾ? ਉਹ ਆਦੇ, ਹਾਂ, ਕੀ ਆ ਉੱਥੇ? ਕਹਿੰਦੇ ਤੈਨੂੰ ਪਤਾ ਹੀ ਹੈ, ਸਿੱਖ ਯਤੀਮ ਖਾਨਾ, ਲੋਕਾਂ ਗਰੀਬਾਂ ਦੇ ਲਾ ਵਾਰਸਾਂ ਦੇ ਬੱਚਿਆਂ ਨੂੰ ਸਿੱਖ ਪਾਲਦੇ ਐ, ਪੜਾਉਂਦੇ ਐ। ਉਹ ਭਾਈ ਉੱਥੇ ਲੈ ਜਾ, ਤੂੰ ਯਤੀਮ ਖਾਨੇ ਲੈ ਜਾ ਇਸ ਬੱਚੇ ਨੂੰ। ਬੜਾ ਖੁਸ਼ ਹੋਇਆ ਚੈਂਚਲ ਸੂ, ਉਠਾ ਕੇ ਰੇਲ ਚੜ ਗਿਆ। ਰੇਲ ਚੜਿਆ ਤੇ ਉਹਨੂੰ ਅੰਮ੍ਰਿਤਸਰ ਸਾਹਿਬ ਜਾ ਕੇ ਯਤੀਮ ਖਾਨੇ ਚ ਛਾਤੀ ਨਾਲੋਂ ਲਾ ਕੇ ਬੁੱਕਲ ਚੋਂ ਕੱਢ ਕੇ ਐ ਫੜਾਤਾ ਕਰਮਚਾਰੀਆਂ ਨੂੰ, ਲਓ ਬਈ ਸਿੱਖ ਯਤੀਮ ਖਾਨੇ ਦੇ ਕਰਮਚਾਰੀਓ, ਆ ਬੱਚਾ ਸਾਹਮੋ। ਉਹ ਕਹਿੰਦੇ ਜਥੇਦਾਰਾ ਕਿੱਥੋਂ ਲੈ ਕੇ ਆਏ? ਕਹਿੰਦਾ ਭਰਾਓ, ਸੁਨਾਮ ਦੀਆਂ ਗਲੀਆਂ ਚ ਠੋਕਰਾਂ ਖਾਂਦਾ ਫਿਰਦਾ ਸੀ ਲਾਵਾਰਸ਼ ਬੱਚਾ, ਮੈਨੂੰ ਨੀ ਪਤਾ ਕਿਹਦਾ। ਜੇ ਉਹ ਕਹਿੰਦਾ ਸਾਡਾ ਤਾਂ ਉਹ ਰੱਖਦੇ ਨੀ ਸੀ, ਲਾਵਾਰਸ਼ਾਂ ਨੂੰ ਸਾਂਭਦੇ ਸੀ। ਇਹ ਟ੍ਰੈਫਿਕ ਥੱਲੇ ਆ ਕੇ ਮਰ ਜਾਂਦਾ, ਇਹਦੀ ਮੌਤ ਹੋ ਜਾਂਦੀ, ਮੈਂ ਇਸ ਬੱਚੇ ਨੂੰ ਤਾਂ ਉਠਾ ਕੇ ਲਿਆਇਆ, ਤੁਸੀਂ ਰੱਬ ਦੇ ਪਿਆਰੇ ਹੋ, ਇਹਨੂੰ ਦਰਦ ਕਰ ਲੋ। ਸਿੱਖਾਂ ਨੇ ਫੜ ਲਿਆ, ਅੰਦਰ ਲੈ ਗਏ, ਉਹਨੂੰ ਕਿਹਾ ਧੰਨਵਾਦ, ਕਿਸੇ ਦਾ ਬੱਚਾ ਲੈ ਕੇ ਆਏ, ਰੱਬ ਤੇਰਾ ਕਦੇ ਦੁਨੀਆਂ ਚ ਨੌ ਯਾਦ ਕਰੂਗਾ। ਲਓ ਬਈ ਬੜਾ ਕੁਛ ਜੀਵਨ ਬਦਲਦਾ ਚਲਿਆ ਗਿਆ। ਪਰ ਇੱਕ ਕਿਰਪਾ ਹੋਰ ਹੋਈ, ਜਿਹੜੇ ਸਰਦਾਰ ਊਧਮ ਸਿੰਘ ਨੂੰ 2 ਟਾਈਮ ਲੰਗਰ ਗੁਰੂ ਕੇ ਚੋਂ ਪ੍ਰਸ਼ਾਦਾ ਮਿਲਣਾ ਸੀ, ਭੋਜਨ ਛਕਿਆ ਕਰੇ, ਬਰਤਨ ਮਾਂਜਿਆ ਕਰੇ, ਹੌਲੀ ਹੌਲੀ ਪੜ੍ਹਨ ਲਾਤਾ, ਅੱਖਰ ਆਉਣ ਲੱਗ ਗਏ, ਗੁਰਬਾਣੀ ਸੁਣਦਾ ਰਿਹਾ, ਗੁਰਬਾਣੀ ਦੀ ਸ਼ਾਂਤੀ ਹਿਰਦੇ ਉੱਤੇ ਵਿਆਪੀ ਗਈ। ਕਹਿੰਦੇ ਨੇ ਚਿੱਟਿਆ ਜੀਵਨ ਅੰਮ੍ਰਿਤ ਵਰਗੀ ਹਿਰਦੇ ਵਿੱਚ ਵਾਸ਼ਨਾ ਆਉਣ ਲੱਗ ਗਈ, ਗੁਰਬਾਣੀ ਨੇ ਪਵਿੱਤਰ ਕਰਤਾ, ਬਚਪਨ ਤੋਂ ਘਾਸ ਲੱਗ ਗਈ ਨਾਮ ਦੀ, ਬੰਦਗੀ ਦੀ, ਗੁਰੂ ਗ੍ਰੰਥ ਸਾਹਿਬ ਦੀ ਵਾਸ਼ਨਾ ਨੇ ਸਰਦਾਰ ਊਧਮ ਸਿੰਘ ਪਿਓਰ ਪਵਿੱਤਰ ਕਰ ਦਿੱਤਾ। ਜਿੱਦਾਂ ਹੋਇਆ 16 ਸਾਲ ਦਾ, ਤੁਹਾਨੂੰ ਪਤਾ ਸੀ 10ਵੀਂ ਜਮਾਤ ਵਿੱਚ ਪੜ੍ਹਦਾ ਸੀ ਸਰਦਾਰ ਊਧਮ ਸਿੰਘ, ਜਿੱਦੇ ਜਲਿਆਂ ਵਾਲੇ ਬਾਗ ਚ ਇਕੱਠ ਹੋਇਆ। ਇਕੱਠ ਕਿਹਦਾ ਸੀ? 1919 ਵਿਸਾਖੀ ਵਾਲਾ ਦਿਨ, ਔਰ ਸਿੱਖਾਂ ਹਿੰਦੂਆਂ ਮੁਸਲਮਾਨਾਂ ਤਿੰਨਾਂ ਕੌਮਾਂ ਦਾ ਇਕੱਠ। ਕੀ ਆਵਾਜ਼ ਸੀ ਉੱਥੇ? ਉਹ ਇਕੱਠ ਵਿੱਚ 1919 ਨੂੰ ਆਜ਼ਾਦੀ ਦੀ ਮੰਗ ਕੀਤੀ ਜਾਂਦੀ ਸੀ। ਸਰਦਾਰ ਕਰਤਾਰ ਸਿੰਘ ਸਰਾਭੇ ਵਰਗੇ ਤਾਂ ਪਹਿਲਾਂ ਫਾਂਸੀਆਂ ਲੈ ਕੇ ਚਲੇ ਗਏ ਸੀ। 1919 ਦੀ ਜਿਹੜੀ ਗੱਲ ਹੈ, ਕਿਉਂਕਿ ਉਦੋਂ 7 ਸਾਲ ਪਹਿਲਾਂ ਕਰਤਾਰ ਸਰਾਭਾ ਮਰ ਚੁੱਕਿਆ ਸੀ ਫਾਂਸੀ ਲੱਗ ਕੇ, ਲੋਕ ਸੁੱਤੇ ਪਏ ਸੀ ਨੀਂਦ ਚ, ਅਜੇ ਸਰਦਾਰ ਭਗਤ ਸੁਰੀ ਵੀ ਪਿੱਛੋਂ ਜਾਗਦੇ ਨੇ। ਸਰਦਾਰ ਊਧਮ ਸਿੰਘ ਨੂੰ ਇਹ ਫਿਕਰ ਸੀ, ਮੇਰਾ ਵਤਨ ਕਦ ਆਜ਼ਾਦ ਹੋਵੇ, ਸੋਨਾ ਚਾਂਦੀ ਮੋਤੀ ਹੀਰੇ ਇੰਗਲੈਂਡ ਨੂੰ ਅੰਗਰੇਜ਼ ਲੈ ਗਏ, ਅਸੀਂ ਕੰਗਾਲ ਹੋ ਗਏ, ਕਦ ਸੜਕਾਂ ਆਉਣਗੀਆਂ, ਕਦ ਬਿਜਲੀ ਆਉਣਗੀਆਂ, ਕਦ ਸਾਡਾ ਦੇਸ਼ ਉੱਚਾ ਜਾਊਗਾ, ਇਹ ਫਿਕਰ ਕਰ ਰਿਹਾ ਸੀ ਸਰਦਾਰ ਊਧਮ ਸਿੰਘ। ਜਲਿਆਂ ਵਾਲੇ ਬਾਗ ਦੇ ਵਿੱਚ ਬੈਠਾ ਸੀ, ਇੱਕ ਬੂਟਾ ਸੀ, ਉਹ ਬੂਟੇ ਦੀ ਜੜ ਵਿੱਚ ਬੈਠਾ ਇੰਤਜ਼ਾਮ ਕਰ ਰਿਹਾ ਕਿਸੇ ਦਰਖਤ ਦੀ ਓਟ ਵਿੱਚ, ਤੇ ਉੱਥੇ ਫਿਰ ਸਟੇਜ ਦੇ ਉੱਤੇ ਆਉਂਦੇ ਜਾਂਦੇ ਸੀ ਬੁਲਾਰੇ, ਕਹਿੰਦੇ ਸੀ ਅੰਗਰੇਜ਼ ਸਰਕਾਰ ਨੂੰ ਤੁਸੀਂ ਸਾਡਾ ਦੇਸ਼ ਛੱਡ ਜਾਓ। ਲਓ ਜੀ ਇੱਥੋਂ ਤਾਂ ਗੱਲਾਂ ਸੀ, ਹੁਣ ਸੁਣੋ ਤੁਸੀਂ ਗਾਉਣ ਵੀਰਾਂ ਦਾ। ਸਰ ਮਾਈਕਲ ਓਡਵੇਅਰ ਪੰਜਾਬ ਦਾ ਗਵਰਨਰ ਸੀ, ਉਧਰ ਮੈਂ ਤੁਹਾਨੂੰ ਦਿਨ ਵਿੱਚ ਵੀ ਦੱਸਿਆ ਸੀ ਕਿ ਦਿੱਲੀ ਦੇ ਤਖ਼ਤ ਉੱਤੇ ਲਾਰਡ ਹਾਰਡਿੰਗ ਬੈਸਰਾਏ ਬੈਠਾ ਸੀ। ਸਰਦਾਰ ਊਧਮ ਸਿੰਘ ਉਹ ਬਾਗ ਦਾ ਇਤਿਹਾਸ ਸੁਣ ਰਿਹਾ ਸੀ। ਅੰਗਰੇਜ਼ਾਂ ਨੇ ਬੇਫਿਕਰੇ ਹੋ ਕੇ, ਜਿਹੜਾ ਸੀ ਨਾ ਡਿਪਟੀ ਕਮਿਸ਼ਨਰ ਕਿਚਨ, ਕਿੱਥੇ ਦਾ? ਅੰਮ੍ਰਿਤਸਰ ਦਾ। ਅੰਮ੍ਰਿਤਸਰ ਦਾ ਡਿਪਟੀ ਕਮਿਸ਼ਨਰ, ਉਹਦਾ ਨਾਂ ਸੀ ਕਿਚਨ ਮਿਸਟਰ। ਕਿਚਨ ਨੇ ਟੈਲੀਫੋਨ ਕੀਤਾ ਸਰ ਮਾਈਕਲ ਓਡਵੇਅਰ ਗਵਰਨਰ ਪੰਜਾਬ ਨੂੰ ਲਾਹੌਰ। ਕੀ ਕਿਹਾ ਉਹਨੇ? ਉਹ ਕਹਿੰਦਾ ਗਵਰਨਰ ਸਾਹਿਬ, ਪੰਜਾਬੀ ਗੱਭਰੂ ਮਟਿਆਰਾਂ ਬੁੱਢੇ ਇੱਕ ਆਵਾਜ਼ ਦੇ ਰਿਹਾ ਜਲਿਆਂ ਵਾਲੇ ਬਾਗ ਵਿੱਚ, ਇਹਨਾਂ ਨੇ ਐਮਰਜੈਂਸੀ ਭੰਗ ਕਰ ਦਿੱਤੀ, ਕੈਰਫਿਊ ਦੀ ਕੋਈ ਪਰਵਾਹ ਨਹੀਂ ਕੀਤੀ, ਦੱਸੋ ਕੀ ਕੀਤਾ ਜਾਵੇ? ਗਵਰਨਰ ਕਹਿੰਦੇ ਲਾਹੌਰ ਵਿੱਚੋਂ, ਕਹਿੰਦਾ ਗੋਲੀ ਦਾਗਦੇ ਪੰਜਾਬੀ ਕੁੱਤਿਆਂ ਤੇ, ਆਜ਼ਾਦੀ ਮੰਗਦੇ ਹੈ, ਮਲਾ ਦੇ ਮਟਿਆਰਾਂ ਨੂੰ ਮਿੱਟੀ ਚ, ਗੱਭਰੂ ਨੂੰ ਕਰਦੇ ਬਰਬਾਦ। ਰਾਮ ਬਾਗ ਸਿਵਲ ਲਾਈਨ ਦੇ ਉੱਤੇ ਇੱਕ ਜਨਰਲ ਡੈਰ ਦਾ ਅੱਡਾ ਸੀ, ਜਨਰਲ ਡੈਰ ਆਪਣਾ ਕਮਾਂਡਰ ਇਨ ਚੀਫ ਫੌਜ ਦਾ ਫੌਜ ਲੈ ਕੇ ਆ ਗਿਆ। ਲਓ ਵੀ ਸਿੱਖ ਵਿੱਚ ਬੈਠਾ ਸੀ, ਹੇ ਇਉਂ ਗੋਲੀ ਚੱਲੀ ਸੀ ਬਈ। ਹਾਂ ਇੱਕ ਲੜਕੀ ਰਹਿ ਜੇ ਦੀ
ਜਦ ਉਹ ਜੰਜ ਚਰਨ ਨੂੰ ਜਾਵੇ ਉਹ ਤੇਰੀ ਬਾਣੀ ਸਤਿਗੁਰ ਦੀ ਉਹਨੂੰ ਨਾਰੀਓ ਪੁਰਖ ਬਣਾਵੇ ਦਿਲ ਦਰਦ ਗੁਲਾਮੀ ਦਾ ਹੋ ਗਿਆ ਕੱਠ ਬਾਗ ਵਿੱਚ ਬਾਰੀ ਜਲਸੇ ਵਿੱਚ ਪਹੁੰਚੇ ਸੀ ਬਾਲਕ ਬਿਰਧ ਮਰਦ ਤੇ ਨਾਰੀ ਨਾ ਭੇਦ ਕਿਸੇ ਨੂੰ ਸੀ ਘੇਰਾ ਕਾਲ ਬਲੀ ਨਹੀਂ ਪਾਇਆ ਉਹਦੇ ਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ ਕਾਰਨ ਦੇਸ਼ ਆਜ਼ਾਦੀ ਵੇ ਆ ਗਏ ਬਨ ਸ਼ਹੀਦੀ ਗਾਨੇ ਨਾ ਵਾਪਸ ਮੁੜਨਾ ਹੈ ਜੈਸੇ ਵੇਖ ਸ਼ਮਾ ਪਰਵਾਨੇ ਹੋ ਡਰ ਸੀ ਆਈ ਡੀ ਨੇ ਜਾ ਕੇ ਡੈਰ ਨੂੰ ਪਤਾ ਪਜਾਇਆ ਹੋਵੇ ਦਰਦ ਹਕੂਮਤ ਨੇ ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਜ਼ੁਲਮ ਕਮਾਇਆ ਨੈਣਾ ਵਿੱਚ ਕਾਤਲ ਵੇ ਇਕਦਮ ਆ ਗਏ ਸੁਰਖੀ ਨੋਰੇ ਲੈ ਅਸਲਾ ਫੌਜ ਤੁਰੀ ਜਾਲਮ ਬੱਦਲ ਵਾਂਗੂ ਕੋਰੇ ਜਾ ਗੰਨਾ ਬੀੜ ਦਿਆ ਖੇਰਾ ਤੁਰਤ ਬਾਗ ਨੂੰ ਪਾਇਆ ਹੋਵੇ ਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ ਕੌਮੀ ਪਰਵਾਨਿਆਂ ਦਾ ਅੱਗੇ ਬਾਗ ਪਿਆ ਸੀ ਭਰਿਆ ਕੋਈ ਜਿੰਦਾ ਜਾਵੇ ਨਾ ਡੈਰ ਨੇ ਹੁਕਮ ਫੌਜ ਨੂੰ ਕਰਿਆ ਕਾਤਲ ਅੰਗਰੇਜ਼ਾਂ ਨੇ ਬਾਗ ਦਾ ਕਾਤਲ ਘਾਟ ਬਣਾਇਆ ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ ਗੋਲੀ ਕਾੜ ਕਾੜ ਚੱਲੀ ਮੱਚ ਗਈ ਬਾਗ ਵਿੱਚ ਤਰ ਥੱਲੀ ਉਹ ਸਮੇਂ ਭਿਆਨਕ ਤੋਂ ਅੰਬਰ ਡੋਲਿਆ ਤਰਤੀ ਹੱਲੀ ਜਾ ਗੰਨਾ ਬੀੜਤੀਆਂ ਪਤਾ ਤਲੀਏ ਬੱਚਿਆਂ ਦਾ ਬੱਕ ਜਾਂਦਾ ਨਹੀਂ ਸੁਣਾਇਆ ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਜ਼ੁਲਮ ਕਮਾਇਆ ਖਬਰ ਰਸਤੇ ਰੋਕ ਲਵੇ ਜਿਹੜੇ ਪਾਸੇ ਕਦਮ ਸਹਾਰਨ ਕਈ ਜਾਨ ਬਚਾਉਣੇ ਨੂੰ ਸ਼ਾਲਾਂ ਵਿੱਚ ਕੂਏ ਦੇ ਮਾਰਨ ਯੁੱਗਾਂ ਤੱਕ ਯਾਦ ਰਹੂ ਬਾਗ ਨੀ ਜਾਣਾ ਦਿਲੋਂ ਪਲਾਇਆ ਬੇਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਕਹਿਰ ਕਮਾਇਆ ਚੁੱਲਿਆ ਖੂਨ ਸ਼ਹੀਦਾਂ ਦਾ ਜੀਨੇ ਦਾਗ ਗੁਲਾਮੀ ਤੋਣੇ ਆਸ਼ਿਕ ਦੇਸ਼ ਆਜ਼ਾਦੀ ਦੇ ਪੈਦਾ ਹੋਰ ਅਨੇਕਾਂ ਹੋਣੇ ਸਾਡੇ ਪਿੰਜਰੇ ਪੌਰ ਤੁਰੇ ਨਾਰਾ ਇਨਕਲਾਬ ਦਾ ਲਾਇਆ ਉਹਦੇ ਦਰਦ ਹਕੂਮਤ ਨੇ ਨਿਰਦੋਸ਼ਾਂ ਤੇ ਜ਼ੁਲਮ ਕਮਾਇਆ ਖੈਰ ਬੁਰਾੜ ਕਹੇ ਵੇਖੀ ਅੱਗ ਕਹਿਰ ਦੀ ਮੱਚਦੀ ਪਾਉਂਦੀ ਹਾਰ ਸ਼ਹੀਦਾਂ ਦੇ ਫਿਰਦੀ ਮੌਤ ਬਾਗ ਵਿੱਚ ਨੱਚਦੀ ਅੰਮ੍ਰਿਤਸਰ ਨਗਰੀ ਦੇ ਪਾਣ ਹੋਣੀ ਨੇ ਵਰਤਾਇਆ ਬੇਦਰਦ ਹਕੂਮਤ ਨੇ ਨਿਰਦੋਸ਼ਾਂ ਦੇ ਕਹਿਰ ਕਮਾਇਆ ਇਹ ਵੀ ਕੋਈ ਸਮਾਂ ਸੀ ਜਦ ਇਉਂ ਬਾਗ ਵਿੱਚ ਗੋਲੀ ਕੜਕੀ ਆਦੇ ਨੇ ਸਟੇਨਾ ਤੇ ਬਰੇਨਾ ਚਾਰੇ ਪਾਸਿਆਂ ਤੋਂ ਬੀੜੀਆਂ ਹੋਈਆਂ ਬਾਗ ਵਿੱਚ ਲੱਗੀਆਂ ਡਿੱਗਣ ਅੰਦਰਲੇ ਪਾਸੇ ਪੰਜਾਬੀਆਂ ਕੋਲੇ ਕੋਈ ਪਾਵਰ ਨਹੀਂ ਸੀ ਨੰਗੀ ਧੜ ਆਵਾਜ਼ਾਂ ਦੇ ਰਹੇ ਸੀ ਇਨਕਲਾਬ ਦੀਆਂ ਗੋਲੀ ਡਿੱਗਣ ਲੱਗੀ ਗੋਲਿਆਂ ਵਾਂਗੂ ਜਿੱਧਰ ਮੂੰਹ ਹੋਵੇ ਕਿਸੇ ਦਾ ਉੱਠ ਕੇ ਭੱਜ ਲਏ ਪੰਜਾਬੀ ਪਰ ਦਸ ਦਸ ਵਿੱਚ ਦੀ ਗੋਲੀ ਨੰਗਣ ਲੱਗੀ ਸਾੜਨ ਲੱਗੀ ਪੰਜਾਬੀਆਂ ਦੀਆਂ ਛਾਤੀਆਂ ਤੇ ਧੜਾ ਧੜ ਲਾਸ਼ਾਂ ਬਣ ਬਣ ਕੇ ਡਿੱਗੀ ਗਈਆਂ ਕਹਿੰਦੇ ਨੇ ਅੰਗਰੇਜ਼ਾਂ ਨੇ ਉਹ ਹਾਲਤ ਕੀਤੀ ਬਾਗ ਦੀ ਸਰਦਾਰ ਊਧਮ ਸਿੰਘ ਉੱਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸੀ ਜਲਿਆਂ ਵਾਲੇ ਬਾਗ ਦਾ ਬੈਰ ਲੈਣ ਵਾਸਤੇ ਗੁਰੂ ਕਲੰਗੀ ਵਾਲੇ ਪਾਤਸ਼ਾਹ ਨੇ ਸਰਦਾਰ ਊਧਮ ਸਿੰਘ ਦੀ ਜਾਨ ਬਖਸ਼ ਦਿੱਤੀ ਦੋ ਚਾਰ ਦਸ ਮਿੰਟ ਇੱਕ ਦਰਖਤ ਦੀ ਓਟ ਥੱਲੇ ਰਿਹਾ ਇੰਨੇ ਨੂੰ ਠੰਡੀਆਂ ਹੋ ਕੇ ਲਾਸ਼ਾਂ ਉੱਤੇ ਡਿੱਗਦੀਆਂ ਚਲੀਆਂ ਗਈਆਂ ਪੰਜ ਸੱਤ ਲਾਸ਼ਾਂ ਥੱਲੇ ਦਬ ਗਿਆ ਔਰ ਉਹਦੇ ਉੱਤੇ ਕਿਰਪਾ ਹੋਈ ਮਹਾਰਾਜ ਦੀ ਜਿਵੇਂ ਸ਼ਬਦ ਹੈ ਗੁਰਬਾਣੀ ਦਾ ਤੱਤੀ ਵਾਉ ਨਾ ਲੱਗ ਗਈ ਪਾਰ ਬ੍ਰਹਮ ਸ਼ਰਨ ਆਈ ਜਦ ਰੱਬ ਰੱਖ ਹੈ ਕੁਛ ਨੀ ਕੋਈ ਕਹਿ ਸਕਦਾ ਥੱਲੇ ਲਾਸ਼ਾਂ ਦੇ ਦਬਿਆ ਪਿਆ ਰਿਹਾ ਕਹਿੰਦੇ ਨੇ 4 ਵਜੇ ਸ਼ਾਮ ਦੇ ਗੋਲੀ ਚੱਲੀ ਸੀ ਰਾਤ ਦੇ 8 ਵਜੇ ਇਹ ਟਾਈਮ ਤੱਕ ਕਾੜ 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 ਗੋਲੀ ਖੜਕੀ ਗਈ ਬਾਗ ਵਿੱਚ ਅੰਗਰੇਜ਼ ਜਦ ਆ ਕੇ ਸਾਹਮਣੇ ਉਤਰੇ ਉਹਨਾਂ ਨੇ ਵਿੱਚ ਆ ਕੇ ਕੀ ਕੀਤਾ ਬਾਗ ਦੇ ਲਾਸ਼ਾਂ ਪਲਟੀਆਂ ਠੇਡੇ ਮਾਰੇ ਪੰਜਾਬੀ ਕੁੱਤਿਓ ਫਿਰ ਮੰਗੋਗੇ ਆਜ਼ਾਦੀ ਬੜੀ ਬੁਰੀ ਹਾਲਤ ਹੋਈ ਬਾਗ ਦੀ ਇੱਕ ਬਾਗ ਦੇ ਵਿੱਚ ਖੂਹ ਹੈ ਅਜੇ ਜਾ ਕੇ ਵੇਖ ਆਇਓ ਕਾਇਮ ਹੈ ਉਹ ਖੂਹ ਦੇ ਵਿੱਚ ਕੀ ਹੋਇਆ ਕਹਿੰਦੇ ਨੇ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਪੰਜਾਬ ਦੀਆਂ ਬਹਾਦਰਾਂ ਨੇ ਕਿ ਲਾਸ਼ਾਂ ਨਾਲ ਖੂਹ ਫੁੱਲ ਹੋ ਗਿਆ ਡਿੱਗਦਿਆਂ ਨੂੰ ਥਾਂ ਨਾ ਮਿਲੇ ਮਟਿਆਰਾਂ ਤੇ ਗੱਭਰੂਆਂ ਨੂੰ ਉਹਦੇ ਉੱਤੇ ਉਹ ਡਿੱਗੀ ਜਾਵੇ ਉਹਦੇ ਤੇ ਉਹ ਡਿੱਗੀ ਜਾਵੇ ਪਾਣੀ ਦਾ ਏਰੀਆ ਉੱਪਰਲਾ ਏਰੀਆ ਖਾਲੀ ਖੂਹ ਬਿਲਕੁਲ ਫੁੱਲ ਕਰ ਦਿੱਤਾ ਲਾਸ਼ਾਂ ਨਾਲ ਸੜੀ ਜਾਣ ਮਰੀ ਜਾਣ ਕੋਈ ਲਾਖਾਂ ਨਾ ਬਣੇ ਸਾਡੀ ਪੰਜਾਬ ਦੀਆਂ ਬਹਾਦਰਾਂ ਦਾ ਇੱਕ ਸਮਾਂ ਐਸਾ ਆ ਗਿਆ ਜਦ ਅੰਗਰੇਜ਼ਾਂ ਨੇ ਫਿਰ ਬਾਜ਼ਾਰਾਂ ਚ ਗੋਲੀ ਦਾਗੀ
ਕਰਫਿਊ ਲਾਗੂ ਕੀਤਾ ਸੀ, ਗੋਲੀ ਚੱਲ ਰਹੀ ਸੀ ਬਾਜ਼ਾਰਾਂ ਚ, ਕੁੱਤਾ ਵੀ ਜਿਉਂਦਾ ਨੀ ਛੱਡਿਆ ਬਾਹਰ, ਬੰਦਾ ਤਾਂ ਕੀ ਜਿਉਂਦਾ ਰਹਿਣਾ ਸੀ। ਥਾਂ ਥਾਂ ਜਿੰਦੇ ਲੱਗੇ ਪਏ ਸਾਰੇ ਅੰਮ੍ਰਿਤਸਰ ਸਾਹਿਬ ਨੂੰ। ਸਰਦਾਰ ਊਧਮ ਸਿੰਘ ਲਾਸ਼ਾਂ ਦੇ ਥੱਲਿਓਂ 9 ਵਜੇ ਨਿਕਲ ਕੇ ਖੜਾ ਹੋਇਆ। ਜਦ ਉਹਨੇ ਉੱਠ ਕੇ ਬਾਗ ਦਾ ਹੁਲੀਆ ਵੇਖਿਆ, ਖੂਨ ਹੈ ਖੂਨ ਫਿਰਦਾ, ਲਾਲ ਟੂਲ ਦਾ ਰੰਗ ਚੜਿਆ ਧਰਤੀ ਨੂੰ, ਕਈ ਬੱਚੇ ਮਾਸੂਮ ਮਾਮਾ ਦੀਆਂ ਛਾਤੀਆਂ ਉੱਤੇ ਦੁੱਧ ਪੀ ਪੀ ਕੇ ਕੂਕਾਂ ਮਾਰੀ ਜਾਂਦੇ ਨੇ, ਕਈਆਂ ਦੇ ਭਾਰ ਉੱਡ ਗਏ, ਕਈ ਤੜਫ ਰਹੇ ਨੇ। ਸਰਦਾਰ ਊਧਮ ਸਿੰਘ ਲਾਸ਼ਾਂ ਦੇ ਉੱਤੇ ਖੜ ਕੇ ਵਿਚਾਰੀ ਜਾਂਦਾ, ਉਹ ਵਤਨ ਦੇ ਸ਼ਹੀਦੋ, ਦੇਸ਼ ਭਗਤੋ, ਗੁਰੂ ਕੋ ਸਿੱਖੋ, ਮੁਸਲਮਾਨੋ, ਹਿੰਦੂ ਭਰਾਓ, ਉਹ ਮੈਂ ਪਾਪੀ ਰਹਿ ਗਿਆ, ਤੁਸੀਂ ਸਾਰੇ ਸੱਚਖੰਡ ਚਲੇ ਗਏ, ਬਬਾਨਾ ਚ ਬਹਿ ਕੇ ਮੇਰੇ ਹੁੰਦੇ ਛਿੜ ਗਏ, ਮੈਂ ਤੜਫਣ ਵਾਸਤੇ ਰਹਿ ਗਿਆ, ਜਿੰਦਾ ਨਾ ਮੈਂ ਮਰਿਆ ਨਾ ਮੈਂ ਜਿੰਦਾ। ਇਹੋ ਇੱਕ ਚਰਨ ਦੇ ਭਾਰ ਖੜ ਕੇ ਅਰਦਾਸਾਂ ਕਰੀ ਜਾਵੇ। ਕਈਆਂ ਜਵਾਨਾਂ ਦੇ ਦਾੜੇ ਸਵਾਰੇ ਸਿੱਖਾਂ ਦੇ, ਖਾਲਸਾ ਜੀ ਜੇ ਮੈਂ ਗੁਰੂ ਕਾ ਸਿੱਖ ਹੋਊਂਗਾ ਵੈਰ ਲਊਂਗਾ ਤੁਹਾਡਾ। ਕਈਆਂ ਭੈਣਾਂ ਮਟਿਆਰਾਂ ਨੂੰ ਕਹੀ ਜਾਵੇ, ਭੈਣੋ ਤੁਹਾਡੀ ਮੌਤ ਦਾ ਮੁੱਲ ਪੈਣਾ ਕਿਸੇ ਦਿਨ, ਬੇਫਿਕਰ ਰਹੋ। ਇਉਂ ਲਾਸ਼ਾਂ ਨੂੰ ਗੱਲਾਂ ਕਰਦਾ ਫਿਰੀ ਗਿਆ। ਜਦ ਕਹਿੰਦੇ 4 ਵਜੇ ਸੁਬਾਹ ਦੇ ਸੂਰਜ ਚੜ੍ਹਨ ਤੋਂ ਪਹਿਲਾਂ ਪੈ ਫਟਣ ਲੱਗੀ, ਗੁਰਦੁਆਰਾ ਸਾਹਿਬ ਵਿੱਚੋਂ ਗ੍ਰੰਥੀ ਦਾ ਆਵਾਜ਼ ਆਇਆ। 3 ਕਿੱਲਿਆਂ ਦਾ ਫਰਕ ਹੈ, ਜਲਿਆਂ ਵਾਲੇ ਬਾਗ ਦਾ ਤੇ ਅੰਮ੍ਰਿਤਸਰ ਸਾਹਿਬ ਗੁਰਦੁਆਰੇ ਦਾ। ਚੜ੍ਹਦੇ ਵਾਲੇ ਪਾਸੇ ਜਲਿਆਂ ਵਾਲਾ ਬਾਗ ਦਾ, ਛਿਪਦੀ ਸਾਈਡ ਤੇ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਹੈ। ਬਾਗ ਵਿੱਚੋਂ ਬੈਠੇ ਨੇ, ਖੜੇ ਨੇ, ਰੋਂਦੇ ਨੇ, ਆਵਾਜ਼ ਸੁਣ ਲਿਆ ਗ੍ਰੰਥੀ ਦਾ। ਕਹਿੰਦਾ ਚੱਲ ਮਨ ਹੁਣ ਨਾ ਰੋ, ਇਹਨਾਂ ਸ਼ਹੀਦਾਂ ਨੇ ਨੀ ਬੋਲਣਾ, ਚੱਲ ਆਪਾਂ ਗੁਰੂ ਕੀ ਸ਼ਰਨ ਤੱਕੀਏ। ਗਲ ਵਿੱਚ ਪੱਲੂ ਪਾ ਕੇ ਪਹਿਲਾਂ ਜਾ ਕੇ ਇਸ਼ਨਾਨ ਕੀਤਾ, ਕਿੱਥੇ ਰਾਮਦਾਸ ਸਰੋਵਰ ਨਹਾਤੇ, ਸਭ ਉੱਤਰੇ ਪਾਪ ਕਮਾਤੇ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਦਾ ਸਰੋਵਰ ਹੈ ਜਿਹੜਾ, ਜਿੱਥੇ ਕਾਲੇ ਕਾਂ ਚਿੱਟੇ ਹੁੰਦੇ ਹੈ, ਪਾਪਾਂ ਦਾ ਖਾਤਮਾ ਹੁੰਦਾ, ਉੱਥੇ ਇਸ਼ਨਾਨ ਕੀਤਾ, ਦੇਹੀ ਸਾਫ ਕੀਤੀ। ਮਨ ਤਾਂ ਪਹਿਲੇ ਸ਼ੁੱਧ ਸੀ ਸਰਦਾਰ ਊਧਮ ਸਿੰਘ ਦਾ, ਫਿਰ ਗਲ ਚ ਪੱਲੂ ਪਾ ਕੇ ਗੁਰੂ ਗ੍ਰੰਥ ਸਾਹਿਬ ਦੇ ਤਾਬੇ ਖੜ ਗਿਆ। ਕੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ, ਮੇਰੇ ਪਾਤਸ਼ਾਹੋ, ਮੈਂ ਇੱਕ ਮਾਫ਼ੀ ਮੰਗਦਾ, ਬਿਨਾਂ ਸਿਰਾਂ ਤੋਂ ਧੜਾਂ ਲੜਾਈਆਂ ਬਾਬੇ ਦੀਪ ਸਿੰਘ ਵਰਗਿਆਂ ਦੀਆਂ, 1,25,000 ਨਾਲ ਇਕੱਲਾ ਖਾਲਸਾ ਲੜਾਇਆ ਮੈਦਾਨੇ ਜੰਗ ਵਿੱਚ, ਤੁਸੀਂ ਚਿੜੀਆਂ ਤੋਂ ਬਾਜ ਤਲਾਏ, ਆਏ ਅਮਰ ਕੇ ਦਾਤੇ, ਆਏ ਮੇਰੇ ਕਲਗੀ ਵਾਲੇ ਗੁਰੂ ਪਾਤਸ਼ਾਹ, ਮੇਰੀ ਫਰਿਆਦ ਸੁਣ, ਮੈਂ ਤੈਨੂੰ ਸੱਚਖੰਡ ਵਾਲਾ ਆਵਾਜ਼ਾਂ ਦੇ ਰਿਹਾ। ਕਾਹਦੀ ਆਵਾਜ਼? ਜਿਹੜੇ ਸਰ ਮਾਈਕਲ ਉਡਵਾਇਰ ਗਵਰਨਰ ਨੇ ਆਰਡਰ ਕੀਤਾ, ਗੋਲੀ ਡਾਗੀ, ਪੰਜਾਬ ਦੇ ਗੱਭਰੂਆਂ ਦਾ ਖਾਤਮਾ ਕੀਤਾ, ਮੈਂ ਉਹਦੀ ਛਾਤੀ ਉੱਤੇ ਬਹਿ ਕੇ ਖੂਨ ਪੀਣਾ ਚਾਹੁੰਦਾ ਤੇਰੇ ਸਹਾਰੇ। ਮੇਰੇ ਪਾਤਸ਼ਾਹ, ਮੈਂ ਸ਼ਾਦੀ ਨਹੀਂ ਕਰਾਉਣੀ, ਕੋਈ ਕੰਮ ਨਹੀਂ ਕਰਨਾ, ਕਬੀਲਦਾਰ ਨਹੀਂ ਬਣਨਾ, ਨਾ ਮੈਂ ਵਸਿਆ ਤੇ ਨਾ ਮੈਂ ਉਜੜਿਆ, ਮੈਂ ਇੱਕੋ ਹੀ ਮੰਗ ਮੰਗਦਾ, ਜਿੰਨਾ ਤੇਰੇ ਮੰਗ ਮੇਰੀ ਪੂਰੀ ਨਾ ਹੋਵੇ, ਜੇ ਮੈਂ ਇਰਾਦਾ ਬਦਲ ਦਿਆਂ ਮੈਂ ਦੇਸ਼ ਦਾ ਗਦਾਰ ਹੋਊਂਗਾ, ਇਨਸਾਨ ਨਹੀਂ ਹੋ ਪਾ ਦੇਖਾਂ। ਗੁਰੂ ਗ੍ਰੰਥ ਸਾਹਿਬ ਦੇ ਤਾਬੇ ਹੈ, ਇਹੋ ਅਰਦਾਸਾਂ ਕਰਦੇ। ਹੋ ਕਹਿੰਦੇ ਸਾਤ ਸੰਗ ਵਿੱਚੋਂ ਲੱਭੀਏ ਕਨਾਰੇ ਨੂੰ, ਲੱਭੀਏ ਕਨਾਰੇ ਨੂੰ, ਕਿਹੜੇ ਕਾਨਾ ਦੇਈਏ ਰੱਬ ਦੇ ਪਿਆਰੇ ਨੂੰ, ਗੁਰੂ ਦੇ ਪਿਆਰੇ ਨੂੰ। 4 ਵਜੇ ਉੱਠਿਆ ਯਤੀਮ ਖਾਨੇ ਚੋਂ, ਹੋ ਯਤੀਮ ਖਾਨੇ ਚੋਂ, ਉੱਠਦੀ ਲਹਿਰ ਕੌਮੀ ਪਰਵਾਨੇ ਚੋਂ, ਕੌਮੀ ਪਰਵਾਨੇ ਚੋਂ, ਕਹਿੰਦੇ ਦੇਸ਼ ਕੌਮ ਵਾਸਤੇ ਮਰਨ ਚੱਲਿਆ, ਹੋ ਮਰਨ ਚੱਲਿਆ, ਸੂਰਵੀਰ ਤਾਰ ਕੇ ਪਰਨ ਚੱਲਿਆ, ਹੋ ਪਰਨ ਰੋਸ਼ਨ ਸ਼ਹੀਦਾਂ ਨੂੰ ਕਰਨ ਚੱਲਿਆ, ਉਹ ਕਰਨ ਚੱਲਿਆ, ਸੂਰਬੀਰ ਤਾਰ ਕੇ ਪਰਨ ਚੱਲਿਆ, ਉਹ ਪਰਨ ਚੱਲਿਆ। ਉਹਨੇ ਸਰੋਵਰ ਚ ਕੀਤਾ ਪਹਿਲਾਂ ਇਸ਼ਨਾਨ ਜੀ, ਪਹਿਲਾਂ ਇਸ਼ਨਾਨ ਜੀ, ਗੁਰੂ ਘਰ ਵਿੱਚ ਪਹੁੰਚ ਗਿਆ ਜਵਾਨ ਜੀ, ਪਹੁੰਚ ਗਿਆ ਜਵਾਨ ਜੀ, ਔਖੇ ਵੇਲੇ ਗੁਰਾਂ ਦੀ ਸ਼ਰਨ ਚੱਲਿਆ, ਉਹ ਸ਼ਰਨ ਚੱਲਿਆ, ਉਹ ਸੂਰਬੀਰ ਕਰਕੇ ਪਰਨ ਚੱਲਿਆ, ਉਹ ਪਰਨ ਚੱਲਿਆ। ਕਹਿੰਦਾ ਅੰਗ ਸੰਗ ਰਹਿਣਾ ਗੁਰੂ ਰਾਮਦਾਸ ਜੀ, ਗੁਰੂ ਰਾਮਦਾਸ ਜੀ, ਪੂਰੀ ਹੋ ਜਾ ਮੇਰੀ ਕੀਤੀ ਅਰਦਾਸ ਜੀ, ਮੇਰੀ ਅਰਦਾਸ ਜੀ। ਕਹਿੰਦੇ ਫਤਿਹ ਦੇਣੀ ਪੂਜ ਕੇ ਚਰਨ ਚੱਲਿਆ, ਮੈਂ ਚਰਨ ਚੱਲਿਆ, ਸੂਰਬੀਰ ਤਾਰ ਕੇ ਪਰਨ ਚੱਲਿਆ, ਹੋ ਪਰਨ ਚੱਲਿਆ। ਕਹਿੰਦਾ ਚਿੜੀਆਂ ਤੋਂ ਬਾਜਾਂ ਨੂੰ ਤੜਾਉਣ ਵਾਲੇ ਹੋ ਜੀ, ਤੜਾਉਣ ਵਾਲੇ ਹੋ, ਬਿਨਾਂ ਸੀਸ ਤੜਾਂ ਨੂੰ ਲੜਾਉਣ ਵਾਲੇ ਹੋ ਜੀ, ਲੜਾਉਣ ਵਾਲੇ ਹੋ। ਹਾਏ ਸਾਗਰੇ ਆਜ਼ਾਦੀ ਦੇ ਤਰਨ ਚੱਲਿਆ, ਹੋ ਤਰਨ ਚੱਲਿਆ, ਸੂਰਬੀਰ ਕਰਕੇ ਪਰਨ ਚੱਲਿਆ, ਹੋ ਪਰਨ ਚੱਲਿਆ। ਕਹਿੰਦਾ ਕੀਤੀ ਪਰ ਤੱਗਿਆ ਜੇ ਜਾਵਾਂ ਹਾਰ ਮੈਂ, ਕਹਿੰਦਾ ਜਾਵਾਂ ਹਾਰ ਮੈਂ, ਨਰਕਾਂ ਨੂੰ ਜਾਵਾਂ ਦੇਸ਼ ਦਾ ਗਦਾਰ ਮੈਂ, ਦੇਸ਼ ਦਾ ਗਦਾਰ ਮੈਂ, ਹੋ
ਦਾ ਲਾੜਾ ਬਣ ਮੌਤ ਨੂੰ ਬਰਨ ਚੱਲਿਆ ਸੀ ਬਰਨ ਚੱਲਿਆ ਸੂਰਬੀਰ ਤਾਰ ਕੇ ਪਰਨ ਚੱਲਿਆ ਹੋ ਪਰਨ ਚੱਲਿਆ ਤੁਰ ਪਿਆ ਬੁਰਾੜਾ ਬਕਤ ਵਿਚਾਰ ਕੇ ਬਕਤ ਵਿਚਾਰ ਕੇ ਨਗਰੀ ਗੁਰਾਂ ਦੀ ਚੱਲ ਪਿਆ ਵਸਾਰ ਕੇ ਚੱਲ ਪਿਆ ਵਸਾਰ ਕੇ ਹੋ ਜੀਤ ਸਿੰਘ ਡਾਰ ਦਾ ਹਰਨ ਚੱਲਿਆ ਜੋ ਹਰਨ ਚੱਲਿਆ ਸੂਰਬੀਰ ਤਾਰ ਕੇ ਪਰਨ ਚੱਲਿਆ ਹੋ ਪਰਨ ਚੱਲਿਆ ਪਾਰਸੋਂ ਵਾਲੇ ਅਵਿਨਾਸ਼ ਚੰਦ ਜੀ ਉਹ 51 ਰੁਪਏ ਦਿੰਦੇ ਹੈ ਬਹੁਤ ਬਹੁਤ ਧੰਨਵਾਦ ਜੀ ਇੱਕ ਘੱਟ ਹੈ ਤਾਂ ਲਿਖ ਲਈ ਪੂਰਾ ਕਰ ਲਈ ਮੈਨੂੰ 51 ਬੋਲੇ ਸੀ ਉਹਨਾਂ ਨੇ ਅਵਿਨਾਸ਼ ਚੰਦ ਜੀ 51 ਰੁਪਏ ਪਾਰਸੋਂ ਵਾਲੇ ਬਹੁਤ ਖੁਸ਼ੀ ਦੀ ਗੱਲ ਹੈ ਚੰਦ ਸਾਹਿਬ ਅਮੀ ਚੰਦ ਪੰਡਿਤ ਜੀ 5 ਰੁਪਏ ਬਹੁਤ ਬਹੁਤ ਧੰਨਵਾਦ ਗਰੀਬ ਦਾਸ ਮੈਂਬਰ ਪੰਚਾਇਤ ਪੰਡਿਤ ਜੀ 5 ਰੁਪਏ ਸਰਦਾਰ ਊਧਮ ਸਿੰਘ ਨੇ ਸੋਚਿਆ ਹੁਣ ਯਤੀਮ ਖਾਨੇ ਨੀ ਜਾਣਾ ਗੁਰਦੁਆਰਾ ਸਾਹਿਬ ਨੀ ਜਾਣਾ ਪੜ੍ਹਨਾ ਨੀ ਕਰਕੇ ਬੰਦ ਪੜ੍ਹਾਈ ਇਰਾਦਾ ਕਰਕੇ ਪੱਕਾ ਰੇਲ ਚੜ੍ਹ ਕੇ ਸੁਨਾਮ ਆਪਦੇ ਸ਼ਹਿਰ ਆ ਗਿਆ ਕਿਉਂ ਆਇਆ ਬਈ ਬੰਬ ਗਰਨੇਟ ਰਾਈਫਲ ਪਿਸਤੌਲ ਸਮਾਨ ਲਵਾਂਗੇ ਆਪਦੇ ਘਰੋਂ ਬਾਪ ਦੀ ਜਾਇਦਾਦ ਹੋਊ ਵੇਚਾਂਗੇ ਮੈਂ ਤਾਂ ਗਰੀਬਾਂ ਦੇ ਬੱਚਿਆਂ ਚ ਯਤੀਮ ਖਾਨੇ ਪੜ੍ਹਦਾ ਰੋਟੀ ਲੰਗਰ ਦੀ ਖਾਨਾ ਗੁਰਦੁਆਰਾ ਸਾਹਿਬ ਦੀ ਮੇਰੇ ਕੋਲੇ ਕੋਈ ਜਾਇਦਾਦ ਨੀ ਕੋਈ ਨੌਕਰੀ ਨੀ 5 ਪੈਸੇ ਮੇਰੀ ਜੇਬ ਚ ਨੀ ਹਥਿਆਰ ਕਿੱਥੋਂ ਖਰੀਦੂਗਾ ਇੱਕ ਮਾਰਨਾ ਸਰਮੈਕਲ ਉਡਵੈਰ ਅੰਗਰੇਜ਼ਾਂ ਦੇ ਨੱਕ ਦਾ ਬਾਲ ਪੰਜਾਬ ਦਾ ਗਵਰਨਰ ਉਹਦਾ ਮੁਕਾਬਲਾ ਕਰਨ ਵਾਸਤੇ ਬਿਨਾਂ ਮਾਇਆ ਗਰੀਬ ਕੁਛ ਨਹੀਂ ਕਰ ਸਕਦਾ ਇਹ ਇਰਾਦਾ ਕਰਕੇ ਘਰ ਆ ਗਿਆ ਜਦ ਆ ਕੇ ਸੁਨਾਮ ਦੇ ਸਟੇਸ਼ਨ ਤੇ ਉਤਰਿਆ ਉਹਨੂੰ ਇਹ ਨਾ ਪਤਾ ਸਾਡਾ ਘਰ ਕਿਹੜੀ ਗਲੀ ਚ ਕਿਹੜੇ ਮੁਹੱਲੇ ਚ ਗਿਆ ਸੀ 3 ਸਾਲ ਦਾ ਮੁੜ ਕੇ ਆਇਆ 13 ਸਾਲ ਬਾਅਦ 16 ਸਾਲ ਦਾ ਕਿਸੇ ਨੂੰ ਪੁੱਛਿਆ ਉਹ ਭਾਈ ਸਰਦਾਰੋ ਇੱਥੇ ਇੱਕ ਬੁੱਢਾ ਚੈਂਚਲ ਸਿੰਘ ਉਹਦੇ ਘਰ ਜਾਣੇ ਮੈਂ ਹੌਲੀ ਹੌਲੀ ਲੈ ਗਏ ਸਰਦਾਰ ਉਹਨੂੰ ਇੱਕ ਪਿੱਪਲ ਜਿਹਾ ਖੜਾ ਥੇ ਦੇ ਉੱਤੇ ਉਹਨਾਂ ਦੇ ਘਰ ਦੇ ਪਿਛਲੇ ਪਾਸੇ ਇੱਕ ਬੜਾ ਸਾਰਾ ਥੇ ਜਿਹਾ ਉਹ ਪਿੱਪਲ ਦੇ ਥੱਲੇ ਕੋਠਾ ਸੀ ਕੁਟੀਆ ਸੀ ਸਰਦਾਰ ਚੈਂਚਲ ਸਿੰਘ ਬੁੱਢੇ ਦੀ ਉਹਦੇ ਮੂਹਰੇ ਜਾ ਕੇ ਖੜਾ ਕਰਤਾ ਭਾਈ ਆਹ ਮਕਾਨ ਚੈਂਚਲ ਸਿੰਘ ਦਾ ਸਰਦਾਰ ਊਧਮ ਸਿੰਘ ਜੀ ਅੰਦਰ ਚਲੇ ਗਏ ਜਦ ਜਾ ਕੇ ਦੇਖਿਆ ਚਾਚੇ ਦਾ ਚਿਹਰਾ ਖਿੜਿਆ ਹੋਇਆ ਚਿਹਰਾ ਪੁਸ਼ਪ ਵਰਗਾ ਨੀਲੀ ਪੱਗ ਜਪਜੀ ਸਾਹਿਬ ਦਾ ਪਾਠ ਕਰ ਰਿਹਾ ਬੁੱਢਾ ਪਲੰਗ ਦੇ ਉੱਤੇ ਖੁਸ਼ ਹੋ ਗਿਆ ਕੌਣ ਊਧਮ ਸਿੰਘ ਕਹਿੰਦਾ ਹਾ ਹਾ ਮੇਰੇ ਚਾਚਾ ਜੀ ਬੰਦਗੀ ਕਰਦੇ ਹੈ ਰੱਬ ਦਾ ਪਿਆਰ ਹੈ ਭੱਜ ਕੇ ਨੀਵਾਂ ਜਾ ਹੋ ਕੇ ਪਹਿਲਾਂ ਚਰਨਾਂ ਨੂੰ ਲਾਏ ਹੱਥ ਤੇ ਫਿਰ ਖੜਾ ਹੋ ਕੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚਾਚੇ ਨੇ ਵੇਖਿਆ ਸੋਨੇ ਦੀ ਗੰਦਲ ਵਰਗਾ ਗੱਭਰੂ ਰੰਗ ਰੂਪ ਦਾ ਭਰਿਆ ਹੋਇਆ ਸੋਹਣਾ ਸੁਨੱਖਾ ਇਹ ਮੈਨੂੰ ਚਾਚਾ ਜੀ ਕਹਿ ਕੇ ਮੱਥਾ ਟੇਕਦਾ ਮੈਂ ਇਹਨੂੰ ਜਾਣਦਾ ਨੀ ਕੌਣ ਹੈ ਪੁੱਛਣਾ ਚਾਹੀਏ ਚਾਚਾ ਕਹਿੰਦਾ ਉਹ ਪੁੱਤਰ ਕਾਕੇ ਮੈਂ ਤੈਨੂੰ ਪਹਿਚਾਣਿਆ ਨੀ ਚਾਚਾ ਕਿਹੜੀ ਸਕੀਰੀ ਚੋਕੇ ਨੇ ਕਿੱਥੋਂ ਹੈ ਤੂੰ ਊਧਮ ਸਿੰਘ ਦੇ ਫਿਰ ਪਿਆਰ ਚ ਅੱਖਾਂ ਚੋਂ ਪਾਣੀ ਆ ਗਿਆ ਉਹ ਆਖਦਾ ਚਾਚਾ ਜੀ ਮੈਂ ਤਾਂ ਉਹ ਹਾਂ ਊਧਮ ਸਿੰਘ ਜਿਹਨੂੰ ਸੁਨਾਮ ਚੋਂ ਤੁਸੀਂ ਲੈ ਗਏ ਸੀ ਅੰਮ੍ਰਿਤਸਰ ਯਤੀਮ ਖਾਨੇ ਦਾਖਲ ਕੀਤਾ ਸੀ ਮੈਂ ਬੱਚਾ ਤੁਹਾਡਾ ਤੇਰੇ ਭਰਾ ਦੀ ਮੌਤ ਹੋ ਗਈ ਮੇਰੇ ਪਿਤਾ ਦੀ ਮੇਰਾ ਤੂੰ ਹੀ ਪਿਤਾ ਤੂੰ ਹੀ ਮਾਤਾ ਜਦੋਂ ਇਹ ਵਿਚਾਰਾਂ ਕੀਤੀਆਂ ਸਰਦਾਰ ਚੈਂਚਲ ਸਿੰਘ ਦੇ ਆਪਦੇ ਭਾਈ ਦੀ ਮੌਤ ਯਾਦ ਆ ਗਈ ਊਧਮ ਸਿੰਘ ਦੇ ਪਿਤਾ ਦੀ ਭਾਂਬੜ ਮੱਚੇ ਬਜ਼ੁਰਗ ਦੇ ਛਾਤੀ ਨਾਲ ਲਾ ਕੇ ਊਧਮ ਸਿੰਘ ਨੂੰ ਵਿਰਾਗ ਵਿੱਚ ਆਇਆ ਸਰਦਾਰ ਊਧਮ ਸਿੰਘ ਨੇ 2 ਮਿੰਟਾਂ ਬਾਅਦ ਧੀਰਜ ਦਿੱਤਾ ਚਾਚਾ ਜੀ ਰੋਣਾ ਬੰਦ ਕਰੋ ਇਉਂ ਦੱਸੋ ਆਪਣੇ ਕੋਲੇ ਜਾਇਦਾਦ ਪੈਲੀ ਪੱਠਾ ਕੁਛ ਹੈ ਔਰ ਉਹ ਕਹਿੰਦਾ ਉਹ ਕਾਕਾ ਗੱਲ ਸੁਣ ਜੇ ਜਾਇਦਾਦ ਹੁੰਦੀ ਤੈਨੂੰ ਯਤੀਮ ਖਾਨੇ ਕਿਉਂ ਛੱਡਦਾ ਆਪਣੇ ਕੱਲੇ ਕੋਈ ਜਾਇਦਾਦ ਨਹੀਂ ਜੇ ਹੈ ਤਾਂ ਟਿੱਬਿਆਂ ਚ ਬਿਨਾਂ ਮਤਲਬ ਹੀ ਉਹਦੀ 5 ਪੈਸੇ ਕੀਮਤ ਨਹੀਂ ਹੈ ਸਰਦਾਰ ਊਧਮ ਸਿੰਘ 6 ਮਹੀਨੇ ਦਾ ਠੋਕਰਾਂ ਖਾਧੀਆਂ ਫਿਰ ਚੜ ਕੇ ਹਵਾਈ ਜਹਾਜ਼ ਅਮਰੀਕਾ ਚਲੇ ਅਮਰੀਕਾ ਵਿੱਚੋਂ ਫੈਕਟਰੀਆਂ ਚ ਕਰਕੇ ਨੌਕਰੀ 16 ਯਾਨੀ ਉਹਨੇ ਥੋੜੇ ਦਿਨ ਲਾਏ ਕਹਿੰਦੇ ਨੇ ਕਾਫੀ 16,000 ਤੱਕ ਤਾਂ ਕੈਸ਼ ਜਮ੍ਹਾਂ ਕੀਤਾ ਔਰ ਫਿਰ ਉਸਨੇ 4 ਪੱਕੇ ਪਿਸਤੌਲ ਲਏ ਕਹਿੰਦਾ ਚੱਲ ਹੁਣ ਇਨਕਲਾਬੀਆਂ ਨੂੰ ਭਾਲੀਏ ਪੰਜਾਬ ਦੀ ਧਰਤੀ ਵਿੱਚ ਛੱਡ ਕੇ ਅਮਰੀਕਾ ਦੀ ਧਰਤੀ ਸਿੱਧਾ ਆ ਕੇ ਲਾਹੌਰ ਉਤਰਿਆ ਹਵਾਈ ਜਹਾਜ਼ ਚੋਂ ਪਾਸਪੋਰਟ ਜਾਲੀ ਕੀਤੇ ਸੀ ਇਹਨੇ ਬੜਾ ਹੁਸ਼ਿਆਰ ਬੰਦਾ ਸੀ ਰੱਬ ਦਾ ਪਿਆਰਾ ਸੀ ਜਦ ਇਹ ਤੋਂ ਗਲਤੀ ਕੀ ਹੋਈ ਉਤਰਨ ਸਾਰ ਹਵਾਈ ਅੱਡੇ ਤੇ ਲਾਹੌਰ ਪੁੱਛਣ ਲੱਗਿਆ ਕਿਉਂ ਬਈ ਨੌਜਵਾਨੋ ਬਹਾਦਰੋ ਸਰਮਾਈਕਲ ਉਡਵੈਰ ਗਵਰਨਰ ਪੰਜਾਬ ਦਾ ਕਿਹੜੇ ਬੰਗਲੇ ਚ ਰਹਿੰਦਾ ਜਦ ਪੁੱਛਿਆ ਕਿਹੜੇ ਬੰਗਲੇ ਰਹਿੰਦਾ ਇੱਕ CID ਸਿਪਾਹੀ ਸਿਵਲ ਵਸਤਰਾਂ ਵਿੱਚ ਸੀ ਉਹਨੇ ਕੀ ਕੀਤਾ ਉਹਦੀ ਜੇਬ ਦੇ ਵਿੱਚ ਇੱਕ ਲਾਲ ਰੰਗ ਦਾ ਰੁਮਾਲ ਸੀ ਉਹਨੇ ਕੱਢ ਕੇ ਰੁਮਾਲ ਉਤਾਹਾਂ ਨੂੰ ਕੀਤਾ ਇਸ਼ਾਰਾ ਕੀ ਕੀਤਾ ਉਹਨੇ ਇਸ਼ਾਰਾ ਇਹ ਕੀਤਾ ਬਈ ਸਿਪਾਹੀ ਉਹ ਸਿਵਲ ਵਸਤਰਾਂ ਵਿੱਚ ਜਿਹੜੇ CID ਉਹ ਸਾਰੇ ਆ ਜਾਓ ਕਿਉਂ ਇਹ ਬੰਦੇ ਦੀ ਤਲਾਸ਼ੀ ਕਰਨੀ ਹੈ ਸਰਦਾਰ ਊਧਮ ਸਿੰਘ ਨੂੰ ਫੜ ਲਿਆ ਉਹਨੂੰ ਪਤਾ ਨਹੀਂ ਸੀ ਵੀ ਇਹ ਸਿਪਾਹੀ ਹੈ CID ਉਹਨੇ ਤਲਾਸ਼ੀ ਕੀਤੀ ਤਾਂ 4 ਪੱਕੇ ਪਿਸਤੌਲ ਨਿਕਲੇ ਆਏ ਲੈ ਕੇ 4 ਪਿਸਤੌਲ ਜੱਜ ਦੇ ਕਰਤਾ ਪੇਸ਼ ਉਹਨੇ ਕੈਦ ਕੀਤੀ 4 ਸਾਲ ਦੀ ਆਹ ਪਟਿਆਲੇ ਕੋਲੇ ਸਾਡੇ ਗੁਆਂਢ ਜਾ ਕੇ ਸੜਿਆ ਕੈਦ ਹੋਈ ਲਾਹੌਰ ਚੋਂ ਦਿਨ ਕੱਟੇ ਪਟਿਆਲੇ ਤੁਹਾਨੂੰ ਪਤਾ ਹੋਊਗਾ ਸਰਦਾਰ ਸੇਵਾ ਸਿੰਘ ਠੀਕਰੀ ਵਾਲਾ ਬਰਨਾਲੇ ਕੋਲੋਂ
ਉਹਦਾ ਬੁੱਤ ਲੱਗਿਆ ਉੱਥੇ, ਇੱਥੇ ਵੀ ਉਹਦਾ ਰਜਿੰਦਰਾ ਹੋਸਪਿਟਲ ਦੇ ਨੇੜੇ ਚੁੰਗੀ ਤੇ ਸਰਦਾਰ ਸੇਵਾ ਸਿੰਘ ਦਾ ਬੁੱਤ ਹੈ। ਜਿਹੜਿਆਂ ਦਿਨਾਂ ਦੇ ਵਿੱਚ ਸਰਦਾਰ ਊਧਮ ਸਿੰਘ ਜੇਲ੍ਹ ਵਿੱਚ ਸਰਦਾ ਸੀ, ਉਹਨਾਂ ਦਿਨਾਂ 'ਚ ਸਰਦਾਰ ਸੇਵਾ ਸਿੰਘ ਵੀ ਜੇਲ੍ਹਾਂ 'ਚ ਸਰਦਾ ਸੀ। 62 ਦਿਨ ਸਰਦਾਰ ਸੇਵਾ ਸਿੰਘ ਨੂੰ ਡਾਂਗਾਂ ਨਾਲ ਕੁੱਟਿਆ ਅੰਗਰੇਜ਼ਾਂ ਦੀ ਸਰਕਾਰ ਨੇ, ਪਟਿਆਲੇ ਵਾਲੇ ਰਾਜੇ ਤੋਂ ਕੁੱਟਵਾਇਆ। 62 ਦਿਨਾਂ ਬਾਅਦ ਜਾਨ ਨਿਕਲੀ ਸੇਵਾ ਸਿੰਘ ਦੀ, ਕਾਲੀ ਪੱਗ ਨਹੀਂ ਲਾਹੀ। ਸੇਵਾ ਸਿੰਘ ਨੂੰ ਕਹਿੰਦੀ ਹੁੰਦੀ ਸਰਕਾਰ, ਸਿੱਖ ਨਾ ਬਣ ਕਾਲੀ ਪੱਗ ਲਾ ਦੇ, ਨਹੀਂ ਮੌਤ ਕਰ ਦਿਆਂਗੇ। ਉਹ ਆਦਾ ਉਹ 17 ਮੌਤਾਂ ਮਨਜ਼ੂਰ ਨੇ, ਗੁਰੂ ਕੀ ਪੱਗ ਲਾ ਦਿਆਂ, ਰੱਜ ਰੱਜ ਕੇ ਕੁੱਟੋ ਮੈਨੂੰ, ਮੈਂ ਤੁਹਾਡਾ ਸੇਵਾਦਾਰ। ਕਿਧਰੋਂ ਅੜਵੈਰ ਦੀ ਬਦਲੀ ਹੋ ਗਈ? ਸਰਦਾਰ ਊਧਮ ਸਿੰਘ 4 ਸਾਲ ਤੱਕ ਕੈਦਾਂ ਚ ਸੜਿਆ, 4 ਸਾਲ ਅਮਰੀਕਾ ਵਿੱਚ ਰਿਹਾ, 6 ਕੁ ਮਹੀਨੇ ਸੁਨਾਮ ਰਿਹਾ, 9 ਸਾਲ ਤਾਂ ਅਰਦਾਸ ਕੀਤੀ ਨੂੰ ਨਿਕਲ ਗਏ ਬਿਨੇ ਮਤਲਬ। ਮਾਇਆ ਜਪਤ ਹੋ ਗਈ, ਪੈਸੇ ਖਤਮ ਹੋ ਗਏ, ਪਿਸਤੌਲ ਖਤਮ ਹੋ ਗਏ, ਉਹੀ ਗਰੀਬ ਦਾ ਗਰੀਬ ਅੜਵੈਰ ਚਲਾ ਗਿਆ ਇੰਗਲੈਂਡ ਨੂੰ। ਅੜਵੈਰ ਦੀ ਬਦਲੀ ਹੋ ਗਈ ਔਰ ਸਰਦਾਰ ਨਿਕਲਿਆ ਜੇਲ੍ਹ ਵਿੱਚੋਂ ਰਾਤ ਦੇ 11 ਵਜੇ, ਧੱਕਾ ਮਾਰ ਕੇ ਬਾਹਰ ਕਰ ਦਿੱਤਾ। ਉਹੀ ਫਟੇ ਪੁਰਾਣੇ ਬਸਤਰ ਜੇਲ੍ਹ ਦੇ, ਪੈਰਾਂ ਵਿੱਚ ਜੁੱਤਾ ਨੀ, ਸਿਰ ਤੇ ਪੱਗ ਨੀ, ਬੁਰੇ ਹਾਲ, ਉਹੀ ਗਰੀਬ ਦਾ ਗਰੀਬ। ਓਹੋ, ਖੜਾ ਹੋ ਕੇ ਕਹਿੰਦਾ, ਉਹ ਬਾਜਾਂ ਵਾਲੇ ਗੁਰੂ, ਜੇ ਮੇਰੀ ਗਲਤੀ ਸੀ, ਤੂੰ ਤਾਂ ਇੱਕ ਪਾਵਨ ਹਸਤੀ ਹੈ, ਮੇਰਾ ਆਹ ਬੁਰਾ ਹਾਲ ਕੀਤਾ। ਪੈਦਲ ਯਾਤਰਾ ਕੀਤੀ ਰਾਤ ਰਾਤ, ਕਿੱਥੇ ਆਇਆ? ਫਤਿਹਗੜ੍ਹ ਸਾਹਿਬ, ਸਰਹੰਦ ਬਸੀ ਸਾਹਿਬ, ਜਦੋਂ ਨੂੰ ਮੱਥਾ ਟੇਕੇ ਆ ਕੇ, ਰਾਤਾਂ ਨੂੰ ਸਫ਼ਰ ਕਰਿਆ ਕਰੇ, ਜਿਨ੍ਹਾਂ ਨੂੰ ਗੁਰਦੁਆਰਿਆਂ 'ਚ ਰਿਹਾ ਕਰੇ। ਫਿਰ ਸਿੱਧਾ ਇੰਗਲੈਂਡ ਨੂੰ ਹੋਲਿਆ, ਨੰਗੇ ਪੈਰੀ ਅਨੰਦਪੁਰ ਦੀ ਧਰਤੀ ਨਿਕਲ ਗਿਆ। ਇਹਨਾਂ ਯਾਤਰਾ ਦੇ ਵਿੱਚੋਂ ਸਫ਼ਰ ਕਰਦਾ ਅੱਜ ਕਿਤੇ ਸੂਦੀ ਅਰਬ, ਡਬਈ, ਕਾਬਲ ਦੀਆਂ ਕੰਧਾਂ ਪਾਸ ਕਰਕੇ ਅਗਲੇ ਪਾਸੇ ਚਲਿਆ ਗਿਆ। ਅਰਬ ਦੀ ਧਰਤੀ ਵੱਢ ਖਾਣੀ, ਤੱਤੇ ਤੱਤੇ ਗਰਮ ਰੇਤੇ, ਉਹਨਾਂ ਦੀ ਉੱਤੋਂ ਦੀ ਸੱਸੀ ਵਰਗੇ ਨਾਜ਼ੁਕ ਪੈਰ ਸਾੜਦਾ ਤੁਰਿਆ ਗਿਆ। ਪਰ ਅਰਦਾਸ ਨਹੀਂ, ਭਲਾਈ ਸਿੱਖ ਦੇ ਪੁੱਤਲੇ, ਉਹਨੂੰ ਸਿੱਖ ਕਹਿੰਦੇ ਨੇ। 1.5 ਸਾਲ ਜੰਗਲਾਂ 'ਚ ਠੋਕਰਾਂ ਖਾ ਕੇ ਇੰਗਲੈਂਡ ਦੀ ਧਰਤੀ ਉੱਤੇ ਪਹੁੰਚਿਆ, ਔਰ ਉੱਥੇ ਪਤਾ ਨਾ ਲੱਗੇ ਵੀ ਅੜਵੈਰ ਕਿੱਥੇ ਮਿਲੂਗਾ। ਕਿਉਂਕਿ ਲੰਡਨ ਸ਼ਹਿਰ ਦੀ ਜੇ ਮੈਂ ਗੱਲ ਦੱਸਾਂ ਤੁਹਾਨੂੰ, ਬਾਹਲੀ ਲੰਮੀ ਚੌੜੀ ਹੈ, ਮੈਂ ਬਾਹਲਾ ਟਾਈਮ ਨਹੀਂ ਲਾਉਣਾ। 60 ਮੀਲ ਦੀ ਧਰਤੀ ਤੇ ਲੰਡਨ ਸ਼ਹਿਰ ਵੱਸਦਾ, ਅੰਗਰੇਜ਼ਾਂ ਦੀ ਰਾਜਧਾਨੀ ਲੰਡਨ ਹੈ, ਇੰਗਲੈਂਡ ਦੇਸ਼ ਹੈ ਉਹਨਾਂ ਦਾ। 86 ਲੱਖ ਦੀ ਆਬਾਦੀ ਤਾਂ ਪਹਿਲਾਂ ਸੀ ਉਹਨਾਂ ਦੀ, ਹੁਣ ਤਾਂ ਇੰਨੇ। ਫਿਰ ਰੱਬ ਦੀ ਕਿਰਪਾ ਹੋਈ, ਅਰਦਾਸ ਨੇੜੇ ਆ ਲੱਗੀ। ਅਰਦਾਸ ਝੂਠੀ ਨਹੀਂ ਹੁੰਦੀ ਜੇ ਦਿਲੋਂ ਕੀਤੀ ਜਾਵੇ। ਕਹਿੰਦੇ ਨੇ ਇੱਕ ਦਰਿਆ ਚੱਲਦਾ, ਉਹਦਾ ਨਾਮ ਹੈ ਥੇਮਸ। ਦਰਿਆ ਦੇ ਦੋਨੇ ਪਾਸੇ ਸ਼ਹਿਰ ਵੱਸਦਾ, ਵਿਚਾਲ ਦੀ ਲੰਡਨ ਦੀ ਛਾਤੀ ਦੇ ਵਿੰਗ ਬਲ ਖਾਂਦਾ ਥੇਮਸ ਦਰਿਆ ਚੱਲਦਾ, ਉਹਦੇ ਕਿਨਾਰੇ ਉੱਤੇ ਖੜ ਗਿਆ। ਜਦ ਸਰਦਾਰ ਊਧਮ ਸਿੰਘ ਥੱਲੇ ਨੂੰ ਝਾਕਿਆ ਪਾਣੀ ਵਿੱਚ, ਉੱਥੇ ਕਰੋੜਾਂ ਹੀ ਕਿਸ਼ਤੀ ਫਿਰੇ ਅੰਗਰੇਜ਼ਾਂ ਦੀ, ਕਿਸ਼ਤੀਆਂ ਵਿੱਚ ਮਹਿਮਾ ਤੇ ਗੋਰੇ ਬੈਠੇ, ਅਗਨ ਬੋਟ ਇੰਜਣਾਂ ਵਾਲੇ ਕਿਨਾਰੇ ਪਾਰ ਕਰਦੇ ਫਿਰਨ। ਜਦ ਸਰਦਾਰ ਤਾਹਾਂ ਨੂੰ ਝਾਕਿਆ, ਸਿੰਬਲ ਚਨਾਰ ਸਾਗਵਾਨ ਦੇ ਵਿਸ਼ ਪਏ ਝੁੱਲਣ, ਕੋਲਾ ਪੰਛੀ ਪਪੀਹੇ ਬੋਲਣ, ਕੋਠੀਆਂ ਸੋਨੇ ਦੀ ਲੰਕਾ ਵਰਗੀਆਂ, 20-20 ਮੰਜ਼ਿਲ ਦੇ ਮਕਾਨ, ਸਰਦਾਰ ਦਾ ਸੀਨਾ ਸੜ ਗਿਆ। ਉਹ ਮੇਰੇ ਮਾਲਕ ਵਾਹਿਗੁਰੂ, ਮੇਰੇ ਦੇਸ਼ ਦੇ ਗੱਭਰੂ, ਕੰਡਿਆਂ ਵਾਲੀ ਜ਼ਮੀਨ ਤੇ ਸਾਡੇ ਨੰਗੇ ਪੈਰੀ, ਬੁਰੇ ਹਾਲ, ਅੰਗਰੇਜ਼ਾਂ ਦੀ ਸੋਨੇ ਵਰਗੀ ਧਰਤੀ, ਆਹ ਬਹਾਰਾਂ ਇਹਨਾਂ ਦੀਆਂ, ਸਾਨੂੰ ਕਦੇ ਬਰਾਬਰ ਕਰੇਗਾ ਇਹਨਾਂ ਦੇ? ਅਜੇ ਸੋਚ ਇਹ ਰਿਹਾ ਸੀ, ਇੱਕ ਲੜਕੀ ਸੁਡਾਨ ਦੇਸ਼ ਦੇ ਫੌਜੀ ਕੈਪਟਨ ਦੀ, ਉਹ ਕਾਰ ਲਈ ਆਉਂਦੀ ਸੀ ਤੇ ਸਰਦਾਰ ਰਾਹ 'ਚ ਖੜਾ, ਉਹਨੇ ਆ ਕੇ ਹਾਰਨ ਜੇ ਦਿੱਤੇ ਵੀ ਬੰਦਾ ਕਿਤੇ ਮਰ ਨਾ ਜਾਵੇ, ਐਕਸੀਡੈਂਟ ਨਾਲ ਪਰੇ ਨੂੰ ਹੋ ਜੇ। ਸਰਦਾਰ ਨੂੰ ਕੋਈ ਪਤਾ ਨਹੀਂ, ਉਹ ਤਾਂ ਕੋਠੀਆਂ ਵੱਲ ਝਾਕ ਰਿਹਾ ਵੀ ਸੋਨੇ ਦੀ ਲੰਕਾ ਵਰਗੇ ਮਕਾਨ ਨੇ, ਬੜੀਆਂ ਸੋਹਣੀਆਂ ਬਿਲਡਿੰਗਾਂ ਨੇ। ਲੜਕੀ ਥੱਲੇ ਉੱਤਰ ਕੇ ਕਹਿੰਦੀ, ਸਰਦਾਰ ਜੀ ਪਰੇ ਨਹੀਂ ਹੋਏ ਤੁਸੀਂ? ਫਿਰ ਪਤਾ ਲੱਗਿਆ ਉਹਨੂੰ ਵੀ ਲੜਕੀ ਹੈ। ਲਓ ਸੁਣੋ, ਅਰਦਾਸ ਦੇ ਨੰਬਰ ਪੂਰੇ, ਉਹ ਪੁੱਛਦੀ ਹੈ, ਕਹਿੰਦੀ ਹੈ ਕਿਹੜੇ ਦੇਸ਼ ਦਾ ਬੰਦਾ ਤੂੰ? ਉਹ ਕਹਿੰਦਾ ਮੈਂ ਆ ਸ਼ਹੀਦਾਂ ਦੇ ਵਤਨ ਦਾ ਪੰਜਾਬੀ। ਲਓ ਆ ਕਵਿਤਾ ਸੁਣੋ, ਬਈ ਸਰਦਾਰ ਦਾ ਹਾਲ ਥੇਮਸ ਦੇ ਕਿਨਾਰੇ ਉੱਤੇ ਕਿਵੇਂ ਹੋਇਆ ਸੀ, ਵੀਰਾਂ ਦਾ ਛੰਦ ਸਰਵਣ ਕਰੋ ਭਲਾ। ਹੈ ਕਿਉਂ ਲੈ ਜਾਂਦੀ ਆ ਲੜਕੀ? ਹੋ ਕਰਦਾ ਪਾਲ ਸੂਰਮਾ ਸਰਮੈ ਕਲਿਆ ਡਬੈਰ ਦੀ, ਹੋ ਕਰਦਾ ਪਾਲ ਸੂਰਮਾ ਸਰਮੈ ਕਲਿਆ ਡਬੈਰ ਦੀ, ਲੰਡਨ ਸ਼ਹਿਰ ਮਹੱਲੇ ਫਿਰ ਫਿਰ ਬੇਦਾ ਸਾਰੇ। ਹੋ 21 ਸਾਲ ਹੋ ਗਏ ਕਰਦਾ ਰੋਜ ਅੜੀਕਾ ਨੂੰ, ਹੋ ਬੇੜੀ ਸਤਿਗੁਰ ਬਾਜੋ ਕਿਹੜਾ ਪਾਰ ਉਤਾਰੇ, ਹੋ ਪਲ ਪਲ ਕਰੇ ਅੜੀਕਾ ਤਰਸੇ ਦੇਸ਼ ਪੰਜਾਬ ਨੂੰ, ਕਰਕੇ ਪਰਨ ਜਵਾਨੋ ਨਹੀਂ ਸੂਰਮੇ ਹਾਰੇ। ਹੋ ਪਰ ਪਰ ਨੇਤਰ ਡੋਲੇ ਕਰਦਾ ਯਾਦ ਸ਼ਹੀਦਾਂ ਨੂੰ, ਵੀਰਾਂ ਨੂੰ ਵੀਰਾਂ ਨੂੰ, ਹੋ ਭਰ ਕੇ ਨੇਤਰ ਡੋਲੇ ਕਰਦਾ ਯਾਦ ਸ਼ਹੀਦਾਂ ਨੂੰ, ਹੋ ਦੱਲਿਆਂ ਵਾਲੇ ਬਾਗ ਚ ਮਰ ਗਏ ਵੀਰ ਪਿਆਰੇ। ਹੋ ਤਰਫੇ ਮਛਲੀ ਵਾਂਗੂ ਆਸ਼ਿਕ ਦੇਸ਼ ਆਜ਼ਾਦੀ ਦਾ, ਫਿਰਦਾ ਤੁਰਦਾ ਆ ਗਿਆ ਥੇਮਸ ਦੇ ਕਿਨਾਰੇ।
ਨਹੀਂ ਪੈਂਦੇ ਸੂਰਜ ਦੇ ਚਮਕਾਰੇ ਸੜਕਾਂ ਰਬੜ ਦੀਆਂ ਤੇ ਕਾਰਾਂ ਆਵਣ ਛੂਕਦੀਆਂ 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 ਉਹ ਸੜਕਾਂ ਰਬੜ ਦੀਆਂ ਸੀ ਕਾਰਾਂ ਆਵਣ ਛੂਕਦੀਆਂ ਮਹਿਮਾ ਗੋਰੇ ਭੰਗੜੇ ਪਾਉਂਦੇ ਲੈਣ ਨਜ਼ਾਰੇ ਉਹ ਸੜਕੇ ਕੋਲੇ ਬਣ ਗਿਆ ਚੋਬਰ ਦੇਸ਼ ਪੰਜਾਬ ਦਾ ਬੈਰੀ ਖੂਨ ਪੀ ਗਏ ਜਾਂਦੇ ਨਹੀਂ ਸਹਾਰੇ ਹੋ ਕਰਦੀ ਸੈਰ ਹਮੇਸ਼ਾ ਲੜਕੀ ਇੱਕ ਸੁਡਾਨ ਦੀ ਆਵੇ ਕਾਰ ਸ਼ੂਕ ਦੀ ਦੂਰੋਂ ਹੋਰਨ ਮਾਰੇ ਉਹ ਕੋਲੇ ਆ ਕੇ ਗੱਡੀ ਰੋਕੀ ਜੱਟ ਗੁਲਾਮ ਨੇ ਕੋਲੇ ਆ ਕੇ ਗੱਡੀ ਰੋਕੀ ਜੱਟ ਗੁਲਾਮ ਨੇ ਕਿਉਂ ਨੀ ਮਰਨੋਂ ਡਰਦਾ ਕਰਦੀ ਖੜੀ ਇਸ਼ਾਰੇ ਹੋ ਇੰਨੀ ਸੁਣ ਕੇ ਤੇ ਫਿਰ ਪੱਟੀ ਅੱਖ ਜਵਾਨ ਨੇ ਮੈਨੂੰ ਦੁਖੀਏ ਨੂੰ ਤੂੰ ਕੀ ਪੁੱਛਦੀ ਮਟਿਆਰੇ ਹੋ ਮੈਂ ਪਰਦੇਸੀ ਅੜੀਏ ਫਿਰਦਾ ਵਿੱਚ ਪਰਦੇਸਾਂ ਦੇ ਨਾ ਹਮਦਰਦੀ ਮੇਰਾ ਜਿਹੜਾ ਦੁੱਖ ਨਵਾਰੇ ਹੋ ਰੱਬ ਸਬੱਬੀ ਜੋੜੀ ਮਿਲ ਗਈ ਸ਼ਹਿਰ ਬਰਾਰ ਦੀ ਰੱਬ ਸਬੱਬੀ ਜੋੜੀ ਮਿਲ ਗਈ ਸ਼ਹਿਰ ਬਰਾਰ ਦੀ ਹੋ ਬਾਬੂ ਜੀ ਤੇ ਲਾਉਣਗੇ ਇਨਕਲਾਬ ਦੇ ਨਾਰੇ ਸਾਡੀ ਧਰਤੀ ਉੱਤੇ ਪੰਜਾਬ ਦੇ ਗੱਭਰੂਆਂ ਦੇ ਭਾਵਾਂ ਸੋਨਾ ਪੈਦਾ ਹੁੰਦਾ ਪਰ ਚੁੱਲ੍ਹੇ ਉੱਤੇ ਸਮਾਨ ਪੂਰਾ ਕਿਸੇ ਘਰ ਨੀ ਮਿਲਣਾ ਤੁਹਾਨੂੰ ਕਿਉਂ ਨੀ ਮਿਲਣਾ ਦੁੱਧ ਦਹੀਂ ਅੰਮ੍ਰਿਤ ਦੀਆਂ ਧਾਰਾਂ ਔਰ ਖਾਨਦਾਨ ਦੇ ਪੂਰਾ ਸਮਾਨ ਕਿਸੇ ਕਿਸੇ ਦੇ ਮਿਲੂਗਾ ਸਾਰੇ ਕਬੀਲਦਾਰ ਦੀਆਂ ਚੱਕਰਾਂ ਚ ਸੀ ਕਿਉਂ ਆ ਚੱਕਰਾਂ ਚ ਜੇ ਕਿਸੇ ਨੂੰ ਮਿਲਦਾ ਵੀ ਉਹਨੂੰ ਖਾਣਾ ਨੀ ਆਉਂਦਾ ਦੁੱਧ ਦਹੀਂ ਦੀ ਜਿਹੜੀ ਖੁਰਾਕ ਹੈ ਅੰਮ੍ਰਿਤ ਬੰਦਾ 70 ਸਾਲ ਤੱਕ 80 ਸਾਲ ਤੱਕ ਬੁੜਾ ਨੀ ਹੁੰਦਾ ਅਗਰ ਉਹਨੂੰ ਪਿਆਰ ਹੋਵੇ ਦੁੱਧ ਦਹੀਂ ਕਿਉਂ ਦਾ ਅਸਲ ਤਾਂ ਮਿਲਦੇ ਹੀ ਨੀ ਕੀ ਮਿਲਦਾ ਬਸ ਵੱਧ ਤੋਂ ਵੱਧ ਚਾਹ ਪਾ ਲਓ ਭਾਈ ਪਲੀ ਕੋਲੇ ਵਿੱਚ ਪਾਲੀ ਦੁੱਧ ਦੀ ਤੇ ਪਾਣੀ ਦਾ ਪਤੀਲਾ ਸ਼ਕੀ ਜਾਓ ਕਿਉਂਕਿ ਰੱਬ ਦੀ ਕਿਰਪਾ ਹੋਵੇ ਘਰੇ ਮੱਝਾਂ ਖੜੀਆਂ ਹੋਣ ਗਊਆਂ ਖੜੀਆਂ ਹੋਣ ਦੁੱਧ ਨਾ ਢੋਲਾਂ ਚ ਪੈਂਦਾ ਹੋਵੇ ਸਾਡੀ ਮਜਬੂਰੀ ਪੂਰੀ ਹੋਈ ਨੀ ਹੁੰਦੀ ਅਸੀਂ ਸਾਰੀ ਗਰੀਬੀ ਦੇ ਧੱਕੇ ਹੋਏ ਆ ਅੰਗਰੇਜ਼ਾਂ ਨੂੰ ਇਹ ਨੀ ਪਤਾ ਵੀ ਅਸੀਂ ਖਾਣਾ ਕੀ ਹੈ ਉਹਨਾਂ ਦੀ ਸਪੀਟ ਇੰਨੀ ਹਾਈ ਅੱਜ ਵੀ ਸਾਡੇ ਉੱਤੇ ਅਜੇ ਵੀ ਜਾਣੀ ਅੰਗਰੇਜ਼ਾਂ ਦੀ ਗੁਲਾਮੀ ਦਾ ਬੱਦਲ ਹੈ ਅੰਗਰੇਜ਼ੀ ਦਵਾਈਆਂ ਅੰਗਰੇਜ਼ੀ ਚੀਜ਼ਾਂ ਅੰਗਰੇਜ਼ੀ ਸਮਾਨ ਸਾਡਾ ਸੋਨਾ ਚਾਹੁੰਦੀ ਅਜੇ ਵੀ ਖਾਈ ਜਾਂਦੇ ਨੇ ਉਹ ਅਸੀਂ ਖੁਦਮੁਖਤਿਆਰ ਅਜੇ ਵੀ ਨੀ ਬਣੇ ਹਾਂ ਉਦੋਂ ਦੇ ਗਰੀਬ ਕੀਤੇ ਹੋਏ ਅਜੇ ਗਰੀਬ ਦੇ ਗਰੀਬ ਆ ਕੁਛ ਸਾਡੀ ਵੀ ਸਰਦਾਰੋ ਹਾਲਤ ਬਦਲ ਗਈ ਕੁਛ ਸਾਡੇ 2 ਨੰਬਰ ਵਾਲਿਆਂ ਨੇ ਸਾਡਾ ਪੈਸਾ ਖਿੱਚ ਲਿਆ ਸਾਡੇ ਉੱਤੇ ਇੱਕ ਜਾਲ ਜਿਹਾ ਜਿਹਾ ਘੱਤੇ ਹੈ ਸਾਨੂੰ ਹੋਸ਼ ਆਉਣੇ ਹੀ ਨਹੀਂ ਹਨ ਮੇਰਾ ਖਿਆਲ ਹੈ ਵੀ ਮੇਰੇ ਵਰਗੇ ਤਾਂ ਬੇਚਾਰੇ ਮਰਮੁਰ ਜਾਣਗੇ ਕੋਈ ਛੋਟੇ ਬਈ ਇਹਨਾਂ ਅਮੀਰਾਂ ਦੀਆਂ ਕਾਰਾਂ ਕੋਠੀਆਂ ਬੰਗਲੇ ਬਗੀਚੇ ਕੋਈ ਧਰਤੀ ਨਵੀਂ ਸੁਰਗਾਂ ਦੀ ਚ ਗੋਰੇ ਰਹਿੰਦੇ ਹੈ ਤੇ ਉਹ ਲੜਕੀ ਆਦੀ ਸਰਦਾਰ ਜੀ ਤੇਰਾ ਦੇਸ਼ ਕਿਹੜਾ ਉਹ ਕਹਿੰਦਾ ਸ਼ਹੀਦਾਂ ਦਾ ਵਤਨ ਹੈ ਕੰਗਾਲ ਦੇਸ਼ ਪੰਜਾਬ ਇੰਡੀਆ ਉੱਥੋਂ ਦਾ ਮੈਂ ਤਾਂ ਵਾਦੀ ਕੀ ਕਰਦਾ ਫਿਰਦੇ ਇੱਥੇ ਕਹਿੰਦਾ ਮੈਂ ਕੀ ਕਰਨਾ ਸੀ ਮੈਂ ਢਿੱਡੋਂ ਭੁੱਖਾ ਨੌਕਰੀ ਭਾਲਦਾ ਫਿਰਦਾ ਐ ਨੀ ਦੱਸਿਆ ਵੀ ਉਡਵੈਰ ਦੀ ਛਾਤੀ ਭੁੰਨਣ ਵਾਸਤੇ ਆਇਆ ਮੈਂ ਸਿੱਖਾਂ ਗੁਰੂ ਕਾ ਅਲੋਪ ਹੋ ਗਿਆ ਮੈਂ ਤਾਂ ਰੋਟੀ ਤੋਂ ਭੁੱਖਾ ਨੌਕਰੀ ਲੱਭਦਾ ਉਹਦੀ ਲੈ ਬਣ ਗਈ ਗੱਲ ਤੂੰ ਨੌਕਰੀ ਲੱਭਦਾ ਅਸੀਂ ਨੌਕਰ ਲੱਭਦੇ ਹਾਂ ਫੈਕਟਰੀ ਸਾਡੀ ਲੱਗੀ ਹੈ 250-300 ਨੌਕਰ ਤੂੰ ਵੀ 2 ਦਿਨ ਕੱਟ ਲਾ ਬਹਿ ਮੇਰੀ ਗੱਡੀ ਚ ਗੱਡੀ ਚ ਬਿਠਾ ਕੇ 7ਵੀਂ ਮੰਜ਼ਿਲ ਕੋਠੀ ਦੀ ਚ ਪਿਤਾ ਲੈਫਟੀਨੈਂਟ ਕਪਤਾਨ ਬੈਠਾ ਸੀ ਉਹਨੇ ਜਾ ਕੇ ਪੇਸ਼ ਕਰਤਾ ਗੱਲ ਪਰ ਥੋੜੀ ਜੀ ਡੂੰਘੀ ਜੀ ਹੈ ਇਹ ਸੀ ਇੱਕ ਤੁਸੀਂ ਸਮਝਿਆ ਹੋਊਗਾ ਵੀ ਸੁਡਾਨ ਦੇਸ਼ ਹੈ ਜਿਹੜਾ ਅਫਰੀਕਾ ਵਿੱਚ ਹੈ ਉੱਥੇ ਕਪਾਹ ਨਰਮਾ ਬਹੁਤ ਹੁੰਦਾ ਉੱਥੋਂ ਦਾ ਸੁਡਾਨੀ ਫੌਜੀ ਸੁਡਾਨ ਵੀ ਗੁਲਾਮ ਸੀ ਗੋਰਿਆਂ ਦਾ ਜਿਵੇਂ ਚੀਨ ਰੂਸ ਸਾਰੇ ਦੇਸ਼ ਗੁਲਾਮ ਸੀ ਬੜੇ ਬੜੇ ਕੀਤੇ ਗੋਰਿਆਂ ਦੇ ਉਹ ਸੁਡਾਨੀ ਫੌਜੀ ਫੌਜ ਵਿੱਚੋਂ ਕੈਦ ਕੀਤਾ ਸੀ ਗੋਰਿਆਂ ਨੇ ਉਹਨੇ ਨਾਰਾ ਲਾਇਆ ਸੀ ਇਨਕਲਾਬ ਦਾ ਵਤਨ ਆਜ਼ਾਦ ਹੋਣਾ ਚਾਹੀਦਾ ਮੇਰਾ ਇਸ ਦੁੱਖ ਤੋਂ ਗੋਰਿਆਂ ਨੇ ਉਹਨੂੰ ਲੰਡਨ ਚ ਲਿਆਂਦਾ ਸੀ ਨਜ਼ਰਬੰਦ ਕੈਦ ਕੀਤਾ ਸੀ ਫੈਕਟਰੀ ਲਾਤੀ ਸੀ ਮਾਇਆ ਬਹੁਤ ਸੀ ਕਹਿਤਾ ਸੀ ਮੁੜ ਕੇ ਸਾਰੀ ਜ਼ਿੰਦਗੀ ਸੁਡਾਨ ਨਹੀਂ ਤੂੰ ਜਾ ਸਕੇਗਾ ਉਹਦੀ ਪੁੱਤਰੀ ਸੀ ਉਹਨੇ ਲਿਜਾ ਕੇ ਆਪਣੇ ਪਿਤਾ ਦੇ ਪੇਸ਼ ਸਰਦਾਰ ਊਧਮ ਸਿੰਘ ਨੂੰ ਕਰਤਾ ਕਿਹਾ ਕਿ ਪਿਤਾ ਜੀ ਆ ਇੱਕ ਪੰਜਾਬੀ ਗਰੀਬ ਢਿੱਡੋਂ ਭੁੱਖਾ ਨੌਕਰੀ ਮੰਗਦਾ ਇਹਨੂੰ ਲਾਓ ਕਿਸੇ ਡਿਊਟੀ ਤੇ ਉਹ ਬਾਪ ਕਹਿੰਦਾ ਸੁਡਾਨੀ ਧੀ ਨੂੰ ਆਪਦੀ ਨੂੰ ਨਾਂ ਸੀ ਲੜਕੀ ਦਾ ਸੋਫੀਆ ਉਹ ਕਹਿੰਦਾ ਬੀਬੀ ਸੋਫੀਆ ਗੱਲ ਸੁਣ ਮੈਂ ਪਹਿਲਾਂ ਇਸ ਬੰਦੇ ਨੂੰ ਪਾਸ ਫੇਲ ਕਰਕੇ ਵੇਖਾਂ ਇਹ ਹੈ ਕਿ ਹੋ ਜਾ ਨੌਕਰ ਰੱਖਣਾ ਚਾਹੀਦਾ ਨਿਮਕ ਹਲਾਲ ਮਾਲਕ ਦਾ ਬੁਰਾ ਨਾ ਕਰੇ ਮੈਂ ਪਹਿਲਾਂ ਠੋਕਰ ਕੇ ਵੇਖਦਾ ਕਿਹਾ ਜਾ ਬੰਦਾ ਗੱਲਾਂ 2 ਕਰਨ ਤੋਂ ਬੰਦੇ ਦਾ ਪਤਾ ਲੱਗ ਜਾਂਦਾ ਇਮਾਨਦਾਰ ਹੈ ਕਿ ਬੇਈਮਾਨ ਹੈ ਸਿਆਣੇ ਬੰਦੇ ਪਰਖ ਲੈਂਦੇ ਆ ਉਹ ਸੁਡਾਨੀ ਫੌਜੀ ਕਹਿੰਦੇ ਸਰਦਾਰ ਇਉਂ ਦੱਸ ਬਈ ਬਹਿ ਮੇਰੇ ਸਾਹਮਣੇ ਕੁਰਸੀ ਤੇ ਊਧਮ ਸਿੰਘ ਸਾਹਮਣੇ ਬਿਠਾ ਲਿਆ ਉਹਨੂੰ ਪਾਸ ਫੇਲ ਕਰਦਾ ਕਾਕਾ ਇਉਂ ਦੱਸ
तेरा देश केड़ा? कहना जी भारत, पंजाब, उथों दा मैं। काके तेरा नाम की है? कहना जी मेरा नाम है राम मोहम्मद सिंह आजाद। ऐ नहीं कहा भी मैं ऊधम सिंह है मेरा नाम, क्योंकि इथों दागी सी, कैदी सी, इनकलाबी सी। अब दे नान वलोप करके कहने मेरा नाम राम मोहम्मद सिंह आजाद है। जब आजाद कहा वह फौजी दियां लाल अखां हो गई। वो कहना बेशर्म है, प्योर बेशर्म है। ले देख अपने आप नूं आजाद कहंदे, देश गुलाम तू आजाद। राम मैंने हिंदू, मोहम्मद मुसलमान, सिख गुरु के। उन्हें कहा सी मैं तिना कौमां दा खून हां, राम मोहम्मद सिंह। जब आजाद कहा फौजी गुस्से हो गया, आदा पागल क्यों कह राम मोहम्मद सिंह गुलाम, तेरा देश दा गुलाम गोरियां दा। ओए कमलिया पागला, मां दे गल पातियां ली ना, पुत पा दे कोट पेंट, मां तेरी गोरियां दी गुलाम, भारत माता तू कहने आजाद। शर्म नहीं आई तेनू आजाद कहंदे नूं? ऊधम सिंह दियां अखां चो खून निकलन लग्या। पादा ओए फौजी होश कर, नौकर रख वा ना रख, कोई जरूरत नहीं मैनू प्रसादे दी, पर मैनू गुलाम ना कही। गुलाम कौन हुंदा है जिहदा दिल टुटिया होवे, जमीर गौन होवे, अणख मड़क शर्म ना होवे। मेरे रोम रोम विच मड़क दे जज्बात ने। मैं आजाद हां, मैं गुलाम नहीं। मैनू गुलाम मत कही तू, मैं गुलाम नहीं। जे मेरा वतन इंडिया गुलाम है, प्या होवे गुलाम, मैं उन्हां गुलामां दी शाह थले भी नहीं जांदा। कदे मेरे वीर आजाद हो जाणगे, पर मैं नहीं गुलाम, मैं आजाद हां। जब उन्हें कहा मैं आजाद हां, फौजी समझ चुकया यह इनकलाबी, यह मेरा खून है। मैं कदे नारा लाया सी, यह मेरी सज्जी पुज है। कुर्सी तो उठा के दो मिनट बाद छाती न ला के प्यार करके कहा बच्चे गम ना कर, मैं समझ चुकया तू वतन उच्चा चुकना चाहने, तेरी जमीर हाई है। अच्छा काका 6 महीने ड्यूटी दे। नौकरी की 6 महीने सरदार ऊधम सिंह ने। मैं मोटी ने गल दसन लग्या, वो तो बाद की विचार होया बई आ जेड़ी मेरे घर में लड़की है इसे दे पल्ले पा दे। लड़का जमीर दा उच्चा है, लै काका आ पुत्री मैं तेरे पल्ले पा दिती। सरदार कहंदे मेरी अरदास फेल हो जू, नरकां विच जमदूत करीसी फिरनगे। जेड़े जलियां वाले बाग दे शहीद ने मैनू आवाजां दे पुकारनगे, ओ गदारा तेरी अरदास किथे गई? मैं शादी नहीं करवाणी। की कहंदे ओ फौजी इनकलाबी नूं? ओ आदा पिता जी मैं 1 साल तक मेरा पर्ण कीता, मैं शादी नहीं करवाणी, मैनू मजबूर ना करो, रहूं तेरे घर, ड्यूटी तेरे घर देऊंगा, पर 1 साल तो बाद शादी करवाऊंगा। बड़ी एक महंगी गल है, इंग्लैंड देश विच शर्म थोड़ी है। शर्म कादी है? उत्थे असूल दी शर्म है, बेअसूल दी शर्म नहीं है। साडी दुनिया विच लुक लुक के चोरियां हुंदियां ने। लै वे काका इउं कर, आ लड़की मैं तेरे पल्ले पा दित्ती, ब्याह करा ली 1 साल नूं, 6 महीने नूं, जब तेरा दिल मन्नू, पर मैं अपनी धी तेरे पल्ले पा चुके। वो लड़की हसी जावे, एमए चो फर्स्ट, चंगा लम्मा लंझा कद, हंस वर्गी लड़की। वो कहनी पंजाबी किड्डा पागल है, ले आदी मेरे पिता ने मैं पल्ले पाई, ये कहने मैं हाले शादी नहीं करवानी। उन्हूं अपने होशन ते माण सी। वो कहनी इनू ए कर, मेरे पिता नूं कह देण दे केरा भी तेरी सेवक बन गई है। जद मैं लगई इनू चंगिया बागां च, बगीचियां च, कारां ते बिठा के सैर करवाया, चंगी ठेके दी सतरंगी पलाई, इहदे ते मैं दिमाग दा मुद्दा मार दूंगी चक्कल, शराब ये पी के पागल होके आपे कहूगा ब्याह करवाउणा मैं तों। उन्हूं ए नहीं सी पता भी ये जिंदा शहीद है, इहदे नेड़े नहीं तोड़ा लगनी शराब किसे पक्ष तों भी। इक जिउंदा इक मरिया होया, एक तो हुंदा ना जिउंदा भी मैं पीवा खावा ऐशो डावा, एक कहिंदा मैं जिउंदा मरिया होया। लो सुनो कविता, सरदार ऊधम सिंह नूं लड़की ने अपना सिर दा ताज बना के गड्डी च बिठा लिया। सरदार जी मैं गुलाम तुहाडी, सेवा दसो कोई। वो कहिंदा भी रंग लागे एक गल्लों तां, क्यों? माया मिल गई, फैक्ट्री मिल गई, हथियार मिल गए, हुण अड़वैर की करूगा, हुण तां अड़वैर दा खून पी जांगे। ये तां मेरे गुरु ने कृपा कीती है, अंदरों खुश। लड़की नूं की कहे बई ऐ करिया कर, कार दे विच तेल कर लै पूरा, टंकी भर लिया कर, सता ते रख, बस चक्कर बनी रख। ओहदी शायर दा शौकीन है, कदे उधर लै जे, कदे उधर लै जे। कहिंदा जिथे खास चंगे माया धारी अंग्रेज अफीसर ने उथे ले जा कर मैनूं महफलां च। एक दिन घोड़िया दे मैदान विच अड़वैर ने इनाम बंडना सी, ते किसे होर दे वज गई गोली, गलती हो जाऊगी। क्योंकि जिम्मे सरदार भगत सिंह राजगुरु सुखदेव ने मारना था सकाट सी, सांडरस मारता, गलती होगी, मैं ना धोखा खा जा। गड्डी फिर वापस कर लिया। इन्हें लड़की अक गई, लड़की कहंदी 6 महीने हो गए मैनू सेवा करदी नूं, इह ना तां हसदा ना खेलदा ना खांदा ना पींदा ना कोई गल करदा, इह तां सौंदा ही नहीं, जागदा ही रहिंदा। जे घड़ी सौंदे तां कूका मारदा उठदा, शहीद शहीद करदा उठदा, ओ चल पी गोली, ओ मत पी अग, ओ होगा देश दा बुरा हाल। इह बंदा कहा जाए तां दिमाग भी नहीं पता लगदा। ओह आखी मैं शराबां शरूबां पिलाउंदियां, सेवा करदियां, इहदे दिमाग दा पल्ले ही नहीं उठदा किसे पास्यों। एक दिन दुखी होके उसे थेम्स दरिया के कंधे उतले जाके पुछदी है, सरदार जी ये तो हैगा तू खुश, ता दस मेरे ना शादी कराएगा कि ना? मैं थक गई सेवा करके, मैं गई समझ, तू किसी अंग्रेजा की पुत्री चिट्टी चमड़ी वाली ना कराएगा ब्याह।
मैं तेरे ना पसंद, मेरी जिंदगी तबाह ना कर, मैं अपने घर दी तू अपने घर दा, या ता कर पक्का वायदा, मैनू दे यकीन भी शादी करावेगा, जे बर्बाद करदा मैनू जवाब दे, भला देखा भी सरदार नू गल्ला करके पुछ लिया हे क्यों कहनी है भाई। हाँ कहने बीर थे दन मर जंदे ने हजारा दे मार के दीदारे होने अवतारा दे फिकरा च दिल डुब गया गुलाब दा सोचदा की खरा गबरू पंजाब दा मदमती काम दी राती जो पास दी दिल बिच दसो दल गिरी कास दी फेमस वे कंधे ते बहार नच दी तेरे नैना बिच क्यों अगन मच दी सोच लगी दी दी तेनू गल खास दी तू दिल बिच दस दे ओ दसी कास दी बिग बैन बेख सुंदरी ये मारता मुल्क बदेशी कर देने यारता फिर इंडी ये बसंत रुत बारा मास दी दिल बिच दसो दल गिरी कास दी पंछी बोल रहे ने मा देरे बोलिया हो मा देरे बोलिया मैं मायंग रेज बनी बैठे टोलिया इथे पार कज रौनक हरे जे कास दी हो दिल बिच दसो दल गिरी कास दी मैनू साथ रखेन पसंद चाहते नी कहने दिन हो गए हस के बुलाउंदे नी कहंदी किदे कड़ी आउणी हस ते बलास दी हस ते बलास दी ओ दिल बिच दस दे ओ दसी कास दी सरू जैसा कदम मैं 27 साल दी मैं 27 साल दी तेरी रूह चो सजरा प्यार पाल दी मैं भी एमए चो फस दिल्ली तेरे कलास दी दिल बिच दसो दल गिरी कास दी साडा राम ने मलाया जीवन टिकाना सी जीवन टिकाना सी ओ तेरे नाल रंगले पंजाब जाना सी ठंडी किदे आशा पूरी करोंगे नरास दी दिल बिच दसो दल गिरी कास दी शाम होगी कुगू खा तेरे दा बजेगा बाबू सिंह दल गोरिया दा भजिया लिखे दे बराड़ा बाणी इतिहास दी हो बाणी इतिहास दी दिल बिच दस दल गिरी कास दी पिछे शादी वास्ते इन्नी क्यों काली सी ये गल भी करौला थोड़ा जा सोच लियो माड़ा जे डूंगे दिमागा नाल साडे देश दा ते अंग्रेजा दे देश दा एक अंतर है केड़ा अंतर है साडी धरती उत्ते आबादी मर्दा दी ज्यादा है साडी धरती उत्ते पैदा हुंदे मर्द बहुते अंग्रेजा दे देश विच जनानियां वध पैदा हुंदियां ने इस गल तों उल्ट अर्थ लग जांदा है चंगे चंगे जवान रहे भाई कितने मुंह ना मोड़ जे मैं सेवा पूरी करा और सरदार भी जान गया सरदार कहता उधम सिंह कहता वे मना ए लड़की का कसूर कोई नहीं एदे पिता ने तेरे पल्ले पाती तैं शादी करानी नहीं कर तू रहे ठगी ए भी जानगी ठगी कर दे दिल तेरा पड़गी पर गल एक है तू है मर्द ए है जनानी जे तेरे दिल नु सही पास करगी ता तू भी पूरा मर्द नहीं इनू दो पक्ष तो एक झूठ एक सच मिला के मत मारे दी जे ने छुट्टी करती घरों कढ़ता तू आथन तड़के अडवैर मिलन वाला है निशाना पूरा होण वाला है ए कर दू घरों ना फिर कार मिले ना माया मिले ना पिस्तौल मिलन ना समान मिले ओ कमलिया तू तो गरीब का गरीब फिर हो जाएगा दी मत मार किसी ढंग तो गल है 1940 दी अज चलदे 84 समझ लो इस बात नू 44 साल हो गए 44 साल पहले की गल है अज जिदे थेम्स के कंधे उत्ते सरदार ऊधम सिंह नू लड़की पूछ रही सी भई दस शादी कराएगा कि धोखा करेगा उन्होंने दिनों च एक जंग जोरां ते लगी सी जंग लगी सी अंग्रेजा की जर्मन की जर्मन का वड्डा पैरोकार जिहदा नाम हिटलर है दुनिया जानदी है हिटलर नू एक होर दसा तुहानू हिटलर सी कौन हिटलर 1914 च सिपाही भर्ती होया सी जर्मन की फौज विच सिपाही भर्ती होया 1914 नू हिटलर 16 साल च हिटलर ने सारे देश की बागडोर संभाल के ना वतन का मालिक बन गया सी अंग्रेजा के पैर उखाड़ते सी अंग्रेजा का मुकाबला किया तो हिटलर ने किया और असी हो सोचते एक अंग्रेजा नाल तो असी कम तो कम भी 60 देश हिटलर कला कले हिटलर ने 60 देशों का नक् भन्नता सी साडे पंजाब दे गभरू 1940 की जंग च बहुत मरे ने असी गुलाम थे गोरिया के चक्की फौज जा झोकी चक्की फौज जा झोकी असी सारे तबाह किए गोरिया ने हिटलर के मुकाबले जर्मन के मुकाबले च वह जंग लगी हुई सी जर्मन ने की कहा कहना मेरे बहादुरो लड़ा क्यों
जहाज लेके चले जाओ, भाई लंदन की धरती ढा के ढेरी कर दो, एक एक बिल्डिंग के हजारा बंब सुटो, हवाई इला वगू लगे पाउन जर्मन दिया अपना लंदन दिया कोठियां उत्ते। जदों जहाज आए शूंक दे बाली की उन्होंने गोलियां दी अरशां विचों, जद किसे कोठी उत्ते बंब लगे कराक दे के अग जी लगे धूं जा निकले, ते सरदार ऊधम सिंह का मूंह तहानू हो गया। वह कहना मेरे इन्हां बैरियां का शहर पैंदे, गोरियां दियां कोठियां उत्ते बंब डिगदे है। जो लगे ना लंदन के टावर तो खतरे का हारन बजन घुगू, बई भज लो अंग्रेजों मौत आ गई लुक जो। अंग्रेज तो जिवें बग भजद किश्तियां बेड़ियां छड़ के कारां फड़ के शौक उठे भजे जाते हैं, ते सरदार ताड़ियां मार के हसी जाता है खड़ा कल। जिदी 20 साल की आत्मा अंदर डुबी पई सी गमां च हरियावल हो गई ताजी हो गई, ताड़ियां मार के हसी जाता कही जाता वाह मेरे सतगुरु वाह मेरे सतगुरु। खिड़ गया सरदार गद गद करके हसया, बंब डिगे ये टप्पण लग जाए हसन लग जाए। वो लड़की कहनी जमी कमाल हो गई, कहा जा बंदा है लोगों की मौत आई है, वो जिम्मे कहते पिंड उजड़े जल्द बौली हेरे लाई जाती है। वो आखे भाई देश की आ गई मौत, ते कमला हसी जाता है। वो आदि इन्ना भी शुक्र, मैं तो सोचती सी बंदा हसन जानते नहीं होना, या तो देश ही नहीं हसदा होना इन्हों सारा चुप रेंदे होने, हास्य वाला गेर होने नहीं लाया रब दे भाई हसना जानता नहीं होना। पर कहती शुक्र है हसन तो जानता है, पर इस कमले नू हासा पुठे टाइम ते आउंदा बैगेर लगे दे खुशियां च उदास ते गमियां च खुश। आ देख लोकां दी मौत आई है ताड़ियां मार दे, उन्हें बाह फड़ ली। सरदार जी बड़े खुश होए तुसी, की थिया गया तुहानू बंब डिगदे है कमले आ चलीए बैठ गड्डी छेती कर। उन्हू कहंदे घड़ी खड़ जा कृपा कर मैनू बंब डिगदे होर वेख लैण दे, मेरी छाती ठंड पैंदी है। ओहदी अग लग जा तेरी छाती हो जी ठंडी पई है तेरी छाती च। ਉਹ ਸਰਦਾਰਾ ਦੇ ਬੰਬ ਡਿੱਗ ਪਿਆ ਇੱਕ, ਉਹ ਆਦਾ ਡਿੱਗ ਪੈਣ ਦੇ ਮੈਨੂੰ ਕੁਛ ਨੀ ਕਹਿੰਦਾ ਬੰਬ, ਮੈਂ ਤਾਂ 20 ਸਾਲ ਦਾ ਮਰਿਆ ਹੋਇਆ ਤੇਰੇ ਭਾਵੇ ਜਿਉਂਦਾ ਜਿਉਂਦਾ ਨੀ ਹਾਂ ਮੈਂ। ਤੂੰ ਤਾਂ ਐਂ ਕਹਿੰਦਾ ਸੀ ਨੇ ਵੀ ਜਿਲ੍ਹਿਆਂ ਵਾਲੇ ਬਾਗ ਚ ਰੌਂਦ ਮੇਰੇ ਕਿਉਂ ਨੀ ਲੱਗਿਆ, ਮੈਂ ਰੱਬ ਨੇ ਕਿਉਂ ਨੀ ਜਿਉਂਦਾ ਰੱਖਿਆ। ਲਓ ਕਵਿਤਾ ਸੁਣੋ ਇੱਕ। ਉਹ ਲੜਕੀ ਕਹਿੰਦੀ ਹੁਣ ਦੱਸੋ ਸਰਦਾਰ ਜੀ ਮੈਂ ਪੁੱਛਿਆ ਵਿਆਹ ਤੁਸੀਂ ਬੋਲੇ ਨੀ, ਹੁਣ ਡਿੱਗੇ ਬੰਬ ਤੂੰ ਖੁਸ਼ ਹੋਇਆ ਖੜੇ। ਉਹ ਸਰਦਾਰਾ ਮੈਂ ਸਮਝ ਗਈ ਤੂੰ ਪੱਕਾ ਬੇਈਮਾਨ ਹੈ। ਕਹਿੰਦਾ ਨਹੀਂ ਨਹੀਂ ਬੇਈਮਾਨ ਨਾ ਕਹਿ, ਲਓ ਦੱਸੋ ਹੁਣ ਉਹਨੂੰ ਗੱਲਾਂ ਦੱਸਦਾ। ਸੁਣੋ ਕਵਿਤਾ। ਕਹਿੰਦਾ ਮੈਂ ਬੜਾ ਖੁਸ਼ ਹਾਂ ਤੇਰੇ ਨਾਲ ਵਿਆਹ ਕਰਾ ਕੇ, ਜੇ ਮੇਰਾ ਰੱਬ ਕਿਰਪਾ ਕਰੇ ਆਜ਼ਾਦੀ ਆਊ ਸੰਸਾਰ ਤੇ। ਹੁਣ ਇੱਕ ਖੁਸ਼ੀਆਂ ਦੀਆਂ ਗੱਲਾਂ ਅਲੋਪ ਦਿਲ ਨਾਲ ਉਹ ਲੜਕੀ ਨੂੰ ਕੱਢ ਕੱਢ ਕੇ ਅੰਦਰੋਂ ਪੇਸ਼ ਕਰਦਾ ਕਿ ਝੂਠ ਤੇ ਇੱਕ ਸੱਚ ਪਰਖਣਾ ਵੀ। ਕਹਿੰਦਾ ਕੀ ਹੈ ਹੇ ਇਉਂ ਆਵਾਜ਼ਾਂ ਦਿੰਦੇ ਨੇ, ਹੋ ਆਖਿਆ ਹੱਸ ਕੇ ਅਣਖਦੇ ਪੂਤਣੇ ਨੇ ਕਦੇ ਦਿਨ ਬਹਾਰ ਦੇ ਆਉਣਗੇ ਨੀ, ਹੋ ਕਿਹਾ ਹੱਸ ਕੇ ਅਣਖਦੇ ਪੂਤਣੇ ਨੇ ਕਦੇ ਦਿਨ ਬਹਾਰ ਦੇ ਆਉਣਗੇ ਨੀ, ਆ ਕਿਤੇ ਦੇਸ਼ ਗੱਲਾਂ ਮੈਂ ਜੋ ਬੇੜੀਆਂ ਨੇ ਕਿਸੇ ਰੋਂਦੇ ਆ ਜਾਂਦੀਆਂ ਪਾਉਣਗੇ ਨੀ, ਜੰਗੀ ਜਰਮਨੀ ਫਿਰਨ ਜਹਾਜ ਪਾਉਂਦੇ ਅੱਖੀ ਵੇਖ ਲਾ ਬੰਬ ਬਰਸਾਉਣਗੇ ਨੀ, ਡੱਗਾ ਬਹਿਣ ਤੇ ਬੁਰਜ ਬਗਟੋਰੀਆ ਦਾ ਕਿਤੇ ਹਾਲਿਆ ਸਿੰਬਲ ਢਾਉਣਗੇ ਨੀ, ਪਾਸ ਗੋਰਿਆਂ ਨੇ ਕਾਲੇ ਕਾਨੂੰਨ ਕੀਤੇ ਬੈਰੀ ਨਹੀਂ ਕਚਹਿਰੀਆਂ ਲਾਉਣਗੇ ਨੀ, ਹੋ ਮੇਰੀ ਕੀਤੀ ਪਰ ਤੱਕਿਆ ਫੇਲ ਹੋ ਜੇ ਮੈਨੂੰ ਸੂਰਮੇ ਲਾਣ ਤਾਂ ਪਾਉਣਗੇ ਨੀ, ਭਾਰਤ ਮਾਤਾ ਨੂੰ ਦਊ ਜਵਾਬ ਕਿਹੜਾ ਮੇਰੇ ਨਹੀਂ ਸ਼ਹੀਦ ਬੈਠਾਉਣਗੇ ਨੀ, ਸ਼ਾਦੀ ਹੋਣੀ ਜਹਾਨ ਤੇ ਸ਼ੋਰ ਪੈਣਾ ਸਦੀਆਂ ਤੱਕ ਨਾ ਲੋਕ ਬਲਾਉਣਗੇ ਨੀ, ਲਾਰਾ ਵੇਖ ਕੇ ਮੀਮੀਆਂ ਪਾਉਣ ਗੋਰੇ ਨਹੀਂ ਸਾਹਮਣੇ ਅੱਖੇ ਠਾਉਣਗੇ ਨੀ, ਗੰਨਾ ਸ਼ਗਨਾ ਦਾ ਬੰਨ ਕੇ ਜੜੂ ਕੌੜੀ ਸਰ ਮੈਕਲੇ ਅਦ ਬਹਿਰ ਜਦ ਆਉਣਗੇ ਨੀ, 21 ਸਾਲ ਦਾ ਪਾਲਦਾ ਫਿਰਾਂ ਜੀ ਨੂੰ ਕਦੇ ਰੱਬ ਸਬੱਬ ਮੈਂ ਲਾਉਣਗੇ ਨੀ, ਬਾਬੂ ਜੀ ਤਾਂ ਬਹਿਰਾਣ ਤਦ ਗਾਉਣ ਬਾਰਾਂ ਡੋਲੀ ਜਦੋਂ ਕਹਾਰੇ ਠਾਉਣਗੇ, ਵਾਹ ਡੋਲੀ ਜਦੋਂ ਕਹਾਰੇ ਠਾਉਣਗੇ ਨੀ, ਉਹਨੂੰ ਆਦਾ ਸ਼ਾਦੀ ਹੋਣੀ ਜਹਾਨ ਤੇ ਸ਼ੋਰ ਪੈਣਾ ਜੁੱਗਾਂ ਤੱਕ ਨਾ ਲੋਕ ਭੁਲਾਉਣਗੇ ਨੀ, ਆਪਣਾ ਵਿਆਹ ਕਹਿੰਦਾ ਲੋਕਾਂ ਵਰਗਾ ਨੀ ਹੋਣਾ। ਉਹ ਕਹਿੰਦੀ ਹੋਰ ਆਪਣਾ ਵਿਆਹ ਕਿਹਾ ਜਾ ਹੋਊਗਾ, ਕਹਿੰਦਾ ਆਪਣੇ ਵਿਆਹ ਤੇ ਨਵਾਂ ਹੀ ਹੁਸ਼ਨ ਹੋਊਗਾ, ਮੇਰੇ ਹਜ਼ਾਰਾਂ ਬਰਾਤੀ ਹੋਣਗੇ ਸ਼ਹੀਦ ਫੁੱਲ ਵਾਰਨਗੇ ਜਨ ਰੰਗੀਨ ਚੜੂਗੀ, ਇਹੋ ਜਿਹਾ ਵਿਆਹ ਹੋਊ ਇਹੋ ਜਿਹਾ ਹੋਊ। ਉਈ ਲੱਗ ਗਿਆ ਝੂਠ ਦੇ ਪੰਪ ਮਾਰਨ, ਉਹਦਾ ਦਿਮਾਗ ਤਾਂ ਸਟਾਰਟ ਕਰਤਾ ਬੇਚਾਰੀ ਦਾ ਵੀ ਬਾਤ ਠੀਕ ਹੈ ਖਬਰ ਨੀ ਸੱਚੀ ਗੱਲ ਹੋਊ ਵਿਆਹ ਇਹੋ ਜਿਹੇ ਹੋਊਗਾ। ਉਹ ਤਾਂ ਇਉਂ ਕਹਿੰਦਾ ਸੀ ਜਦ ਮੈਂ ਭੰਨੀ ਅਡਵੈਰ ਦੀ ਛਾਤੀ
ਮੇਰੇ ਪਈ ਫਾਸੀ ਗਲ ਵਿਚ ਸ਼ਹੀਦਾਂ ਨੇ ਵਾਰੇ ਫੁੱਲ ਮੇਰਾ ਵਿਆਹ ਹੋਊਗਾ ਮੌਤ ਨਾਲ ਉਹ ਲੜਕੀ ਕਹਿੰਦੀ ਐ ਕਹਿੰਦੇ ਬੀ ਜੰਨ ਜਰੂਰ ਚੜੂਗੀ ਸ਼ਾਦੀ ਹੋਊਗੀ ਇਹ ਮੇਰੇ ਨਾਲ ਵਿਆਹ ਦੀਆਂ ਗੱਲਾਂ ਕਰਦਾ ਉੱਤੋਂ ਹੋਰ ਤੇ ਅੰਦਰੋਂ ਹੋਰ ਸ਼ਾਦੀ ਹੋਣੀ ਜਹਾਨ ਤੇ ਸ਼ੋਰ ਪੈਣਾ ਯੁੱਗਾਂ ਤੱਕ ਨਾ ਲੋਕ ਭੁਲਾਉਣਗੇ ਨੀ ਕਹਿੰਦਾ ਕਿਸੇ ਦਾ ਵਿਆਹ ਮਹੀਨਾ ਕੁ ਤਾਜ਼ਾ ਰਹਿੰਦਾ ਕਿਸੇ ਦਾ 6 ਮਹੀਨੇ ਤਾਜ਼ਾ ਰਹਿੰਦਾ ਆਪਣਾ ਵਿਆਹ ਸਦਾ ਹੀ ਤਾਜ਼ਾ ਰਹੂਗਾ ਰੋਜ਼ ਜੰਨਾਂ ਜੜਾ ਕਰਨਗੇ ਆਪਣੀਆਂ ਉਹ ਆਦੀ ਸਰਦਾਰ ਜੀ ਇਹੀ ਤੀ ਕਰਾਵੇ ਵਿਆਹ ਖੜਾ ਹੋ ਕੇ ਬੰਬ ਡਿੱਗਦੇ ਆ ਚੱਲੀਏ ਛੇਤੀ ਕਰ ਫੜ ਕੇ ਭੁਜਾ ਖਿੱਚ ਕੇ ਬਿਠਾ ਕੇ ਗੱਡੀ ਚ ਹੱਸਦੇ ਹੱਸਦੇ ਨੂੰ ਕਿੱਧਰ ਲੈ ਗਈ ਜਿੱਧਰ ਅੰਗਰੇਜ਼ਾਂ ਦੀਆਂ ਗੱਡੀਆਂ ਚਲੀਆਂ ਗਈਆਂ ਸੀ ਇੱਕ ਉਸ ਦਰਿਆ ਦੇ ਕੰਢੇ ਉੱਤੇ ਤੈ ਖਾਨਾ ਹੋਟਲ ਦੱਸਿਆ ਦੇਖਿਆ ਤਾਂ ਨਹੀਂ ਸਾਡਾ ਨਸੀਬਾਂ ਚ ਕਿਹੜਾ ਇੰਗਲੈਂਡ ਵੇਖਣੀ ਹੈ ਮੈਂ ਗੱਲ ਦੱਸਣ ਲੱਗਿਆ ਸੀ ਕਿ ਸਿਫਤ ਕੀਤੀ ਲੋਪੋ ਵਾਲੇ ਸੰਤ ਮੋਗੇ ਕੋਲੇ ਕੱਲ ਨੂੰ ਮੱਸਿਆ ਕੱਲ ਨੂੰ ਅਸੀਂ 10 ਵਜੇ ਨੂੰ ਲੋਪੋ ਹੋਵਾਂਗੇ ਮੋਗੇ ਦੇ ਨੇੜੇ ਹਰ ਮੱਸਿਆ ਨੂੰ ਮੈਂ ਲੋਪੋ ਵਾਲੇ ਸੰਤਾਂ ਦੇ ਦਰਬਾਰ ਵਿੱਚ ਜਾਂਦੇ ਹੁੰਦੇ ਹਾਂ ਅਸੀਂ ਉੱਥੇ ਇੱਕ ਬਹੁਤ ਵੱਡਾ ਸਤਸੰਗੀ ਸੰਮੇਲਨ ਹੁੰਦਾ 1 ਮਹੀਨੇ ਬਾਅਦ ਯਾਨੀ ਉਹ ਸੰਤਾਂ ਦੇ ਕਰੋੜਾਂ ਹੀ ਸੇਵਾਦਾਰ ਹਜ਼ਾਰ ਇੱਕ ਹੋਟਲ ਹੈ ਉਹਨੂੰ ਕਹਿੰਦੇ ਨੇ ਤੈ ਖਾਨਾ ਹੋਸਟਲ ਉਹਦੇ ਵਿੱਚ ਹਜ਼ਾਰਾਂ ਤਾਂ ਗੱਡੀ ਉੱਤਰ ਜੇ ਲੱਖਾਂ ਹੀ ਬੰਦਾ ਚਲਿਆ ਜਾਵੇ ਬਹੁਤ ਬੜੇ ਫਾਰਵਰਡਾਂ ਦਾ ਹੋਟਲ ਹੈ ਜਦੋਂ ਅੰਦਰ ਜਾਣਾ ਬੰਦੇ ਨੇ ਫੀਸ ਪਹਿਲਾਂ ਭਰ ਦੇਣੀ ਹੈ ਉਹਨੇ ਅੰਦਰ ਜਾ ਕੇ ਕੁਛ ਖਾਓ ਪੀਓ ਅੰਗਰੇਜ਼ ਅਮੀਰ ਬਹੁਤੇ ਸ਼ਰਾਬ ਬਹੁਤੀ ਵਰਤਦੇ ਹੈ ਜਦੋਂ ਲੜਕੀ ਉਹ ਤੈ ਖਾਨਾ ਹੋਟਲ ਦੇ ਵਿੱਚ ਉਤਰ ਗਈ ਕਾਰ ਗੈਰਜ ਚ ਲਾਤੀ ਸਰਦਾਰ ਨੂੰ ਫੜ ਕੇ ਭੁਜਾ ਤੋਂ ਅੰਦਰ ਲੈ ਗਈ ਹੋਸਟਲ ਅੰਦਰ ਅੰਦਰ ਕੀ ਦੇਖਿਆ ਕਰੋੜਾਂ ਹੀ ਮੈਮ ਤੇ ਗੋਰਾ ਨੱਚੀ ਜਾਵੇ ਸ਼ਰਾਬ ਪੀਣ ਜਾਣ ਤੇ ਭੰਗੜੇ ਪਾਈ ਜਾਣ ਕੁਛ ਤਾਂ ਡਰ ਗਏ ਗੋਰੇ ਵੀ ਜਰਮਨ ਦੇ ਜੰਗੀ ਜਹਾਜ਼ ਆ ਗਏ ਹੁਣ ਆਪਾਂ ਬਚਦੇ ਨੀ ਖਾਓ ਤੇ ਉਡਾਓ ਮੌਤ ਦਾ ਭੈ ਦੂਰ ਕਰੋ ਨਜ਼ਾਰੇ ਮਾਣੋ ਕੁਛ ਅੰਗਰੇਜ਼ਾਂ ਦੀ ਆਦਤ ਹੈ ਇੱਕ ਮਰਦ ਇੱਕ ਜਨਾਨੀ ਉਹ ਦੋ ਜਾਣਗੇ ਇਕੱਠੇ ਤੀਆ ਕੋਈ ਨੀ ਉਹਨਾਂ ਦੇ ਨਾਲ ਹੁੰਦਾ ਉਹਨਾਂ ਦੀ ਇੱਕ ਹੋਰ ਕਮਾਲ ਗੱਲ ਦੇਖੀ ਹੈ ਉਹ ਕਹਿੰਦੇ ਜਵਾਕ ਜਦੋਂ ਪੈਦਾ ਹੋਊ ਨਾ ਉਹਨਾਂ ਦੇ ਬੱਚਾ ਉਹ ਹੋਊਗਾ ਹੋਸਪਿਟਲ ਚ ਘਰ ਨੀ ਹੋਸਪਿਟਲ ਚ ਲੜਕੀ ਛੱਡ ਕੇ ਆਪਦੇ ਬੱਚੇ ਨੂੰ ਤੁਰੀ ਆਊਗੀ 1.5 ਸਾਲ ਤਾਂ ਪਾਲਦੇ ਆ ਉਹ 1.5 ਸਾਲ ਬਾਅਦ ਮਰਜ਼ੀ ਮਾਲਕ ਦੀ ਲਿਆਵੇ ਉਸ ਬੱਚੇ ਨੂੰ ਮਰਜ਼ੀ ਨਾ ਲਿਆਵੇ ਜਿੱਥੇ ਮਰਜ਼ੀ ਆਪ ਨੱਚਦੇ ਫਿਰਨ ਸਰਕਾਰ ਆਪੇ ਜਵਾਕਾਂ ਨੂੰ ਪਾਲੂਗੀ ਉਹਨਾਂ ਦਾ ਹੋਰ ਹੀ ਸਿਸਟਮ ਹੈ ਬਹੁਤ ਉੱਚੀ ਦਿਮਾਗ ਨੇ ਉਹਨਾਂ ਦੇ ਅੱਛਾ ਇਹ ਗੱਲਾਂ ਵੈਸੇ ਮੈਂ ਝੂਠ ਨਹੀਂ ਕਹਿ ਰਿਹਾ ਤੁਹਾਨੂੰ ਸਹੀ ਨੇ ਇਹ ਅੱਜ ਵੀ ਕਿਸੇ ਤੁਸੀਂ ਅਖਬਾਰਾਂ ਰਾਹੀਂ ਪੜ੍ਹ ਲਿਓ ਕਹਿੰਦੇ ਨੇ ਉਹਨਾਂ ਸਰਦਾਰ ਨੇ ਕਿਹਾ ਉਸਨੂੰ ਬਈ ਗੁਲਾਬ ਨਾਂ ਤਾਂ ਲੜਕੀ ਦਾ ਸੋਫੀਆ ਸੀ ਸਰਦਾਰ ਨੇ ਪਿਆਰ ਚ ਉਹਦਾ ਨਾਮ ਗੁਲਾਬ ਰੱਖਿਆ ਸੀ ਕਦੇ ਕਦੇ ਕਹਿੰਦਾ ਗੁਲਾਬ ਵੀ ਗੁਲਾਬ ਦੇ ਪੁਸ਼ਪ ਵਰਗਾ ਤੇਰਾ ਖਿੜਿਆ ਚਿਹਰਾ ਹਾਂ ਤਾਂ ਮੈਂ ਇਹਦੇ ਤੇ ਪਸੰਦ ਪਰ ਮੈਂ ਆਜ਼ਾਦੀ ਦੇ ਚੱਕਰਾਂ ਚ ਮਜਬੂਰ ਹੋਇਆ ਹੈ ਸ਼ਾਦੀ ਨਹੀਂ ਕਰਾ ਸਕਦਾ ਕਹਿੰਦਾ ਉਹਨੂੰ ਕਹਿੰਦਾ ਗੁਲਾਬ ਇੱਕ ਬੇਨਤੀ ਸੁਣ ਵਾਦੀ ਹਾਂਜੀ ਕਹਿੰਦਾ ਸਾਰੇ ਅੰਗਰੇਜ਼ ਨੱਚ ਰਹੇ ਹੈ ਸ਼ਰਾਬਾਂ ਪੀ ਰਹੇ ਹੈ ਪਾਗਲ ਹੋ ਰਹੇ ਹੈ ਇਹ ਸਭ ਮੌਤ ਤੋਂ ਡਰਦੇ ਮੈਂ ਮੌਤ ਤੋਂ ਨਹੀਂ ਡਰਦਾ ਮੇਰਾ ਮੌਤ ਨਾਲ ਪਿਆਰ ਹੈ ਉਹ ਲੜਕੀ ਵੀ ਜਾਣਗੀ ਕਹਿੰਦੀ ਗੱਲ ਹੋਰ ਹੈ ਅੱਜ ਟਾਈਮ ਆ ਗਿਆ ਇਹ ਵਿਆਹ ਦੀਆਂ ਗੱਲਾਂ ਦੱਸਦਾ ਨੀ ਅੰਦਰ ਲੁਕੋ ਜਾਂਦਾ ਠੱਗੀ ਕਰਦਾ ਆ ਸ਼ਰਾਬ ਪੀਂਦੇ ਆ ਸਾਰੇ ਅੰਗਰੇਜ਼ ਬਹਾਨਾ ਬਣ ਗਿਆ ਮੌਤ ਤੋਂ ਡਰਦੇ ਆਪਾਂ ਵੀ ਇਹਨੂੰ ਫੜਾ ਥੋੜੀ ਜੀ ਕਹਿ ਵੀ ਆਪਣੀ ਮੌਤ ਨਾ ਆ ਜੀ ਠੱਸਾਂ ਖੇਲਾਂਗੇ ਪੀ ਲੈ ਲਿਆ ਕੇ ਮੇਜ਼ ਤੇ ਰੱਖਦੀ ਸ਼ਰਾਬ ਲਓ ਸਰਦਾਰ ਜੀ ਪੀ ਲਓ ਮੌਤ ਆਈ ਹੈ ਦੁਨੀਆਂ ਦੀ ਆਪਾਂ ਵੀ 2 ਘੜੀਆਂ ਹੱਸੀ ਖੇਲੀਏ ਸਰਦਾਰ ਕਹਿੰਦਾ ਜੇ ਮੈਂ ਨਾ ਪੀਤੀ ਘੋੜਨੇ ਗੁੱਸੇ ਹੋਊਗੀ ਪੀ ਲੈ ਥੋੜੀ ਬਹੁਤੀ ਜਦ ਪੀਤਾ ਹੁਣ ਸ਼ਰਾਬ ਪੀ ਕੇ ਬੰਦਾ ਭਲਾ ਕੀ ਕੰਮ ਕਰਦਾ ਸੋਚੋ ਆਪੋ ਆਪਣੇ ਮਨਾਂ ਚ ਸ਼ਰਾਬ ਪੀ ਕੇ ਇੱਕ ਮੁਹੰਮਦ ਰਫੀ ਦਾ ਗਾਣਾ ਸੀ ਉਹ ਕਹਿੰਦਾ ਨਕਲੀ ਚਿਹਰਾ ਸਾਹਮਣੇ ਆਏ ਅਸਲੀ ਸੂਰਤ ਛੁਪੀ ਰਹੇ ਨਕਲੀ ਚਿਹਰਾ ਇਨਸਾਨ ਹਰੇਕ ਲੈ ਕੇ ਗੱਲਾਂ ਕਰ ਜਾਂਦਾ ਕੰਮ ਸੁਰਤੀ ਉਹਦੀ ਸਪੀਡ ਵੱਧ ਜਾਂਦੀ ਹੈ ਜਾਨੀ ਮਤਲਬ ਸ਼ਰਾਬ ਦਾ ਇੰਨਾ ਹੀ ਹੈ ਸਰਦਾਰ ਊਧਮ ਸਿੰਘ ਦੀ ਸੁਰਤੀ ਵਧੀ ਕਿਸ ਤਰ੍ਹਾਂ ਉਹਦੇ ਪਾਦਾ ਜਲਿਆਂ ਵਾਲਾ ਬਾਗ ਹੈ ਇਹ ਭੁੱਲ ਗਿਆ ਵੀ ਤੈ ਖਾਨਾ ਹੋਟਲ ਹੈ ਉਹ ਤਾਂ ਯਾਦ ਹੀ ਨਹੀਂ ਰਹੀ ਗੱਲ ਉਹਦੇ ਪਾਦਾ ਬਾਗ ਹੈ ਜਲਿਆਂ ਵਾਲਾ ਨਸ਼ੇ ਦੇ ਵਿੱਚ ਆਇਆ ਤੇ ਆਂਸੂ ਟਸਾ ਟਸ ਲਾਗੇ ਡਿੱਗਣ ਨੇਤਰਾਂ ਵਿੱਚੋਂ ਉਹ ਲੜਕੀ ਕਹਿੰਦੀ ਲੈ ਕਿੱਡਾ ਪਾਗਲ ਹੈ ਪਲਾ ਲੈ ਅਜੀ ਮੈਂ ਪਲਾਈ ਸੀ ਹੱਸੂਗਾ ਕਮਲੀਆਂ ਸਿੱਧਰੀਆਂ ਗੱਲਾਂ ਕਰੂਗਾ ਫਿਰ ਪੁੱਛਾਂਗੇ ਵੀ ਵਿਆਹ ਕਰਾਏਗਾ ਕਿ ਟਾਮ ਪ੍ਰੀਤ ਗੱਲਾਂ ਕਰਦੇ ਉਹ ਆਦੀ ਆ ਹੋਰੇ ਕੰਮ ਚਾਲੂ ਕਰਤਾ ਮਾਂ ਦੇ ਪੁੱਤ ਨੇ ਰੋਣਾ ਸ਼ੁਰੂ ਕਰਤਾ ਇਹਨੇ ਫਿਰ ਕਹਿੰਦੀ ਗੱਸ ਰਹਿ ਕਜੇ ਕੱਚਾ ਇਹ ਸਹੀ ਨਹੀਂ ਹੋਇਆ ਆਪੇ ਹੱਸੂਗਾ ਇੱਕ ਜਾਮ ਭਰ ਕੇ ਹੋਰ ਫੜਾਤਾ ਜਦ ਹੋਰ ਖਿੱਚਿਆ ਫੇਰ ਤਾਂ ਬੇਬਸ ਹੋ ਗਿਆ ਖੜਾ ਹੋ ਕੇ ਕੁਰਸੀ ਤੋਂ ਕੂਕ ਮਾਰੀ ਕੀ ਕਹਿੰਦਾ ਉਹ ਸ਼ਹੀਦੋ ਵਤਨ ਦਿਓ ਸੇਵਾਦਾਰੋ ਉਹ ਸੱਚਖੰਡ ਚਲੇ ਗਏ ਮੈਨੂੰ ਛੱਡ ਗਏ ਗਰੀਬ ਨੂੰ ਕਦੇ ਕਹੇ ਆਹ ਚੱਲਦੀ ਆ ਗੋਲੀ ਆਹ ਤੜਫਦੀਆਂ ਨੇ ਮੇਰੀਆਂ ਭੈਣਾਂ ਮੁਟਿਆਰਾਂ ਤੇ ਗੱਭਰੂ ਮਾਸੂਮ ਬੱਚੇ ਰੋਂਦੇ ਐ ਅੰਗਰੇਜ਼ੋ ਮੈਂ ਖੂਨ ਪੀਊਂ ਤੁਹਾਡਾ ਕੁਰਸੀ ਉੱਤੇ ਖੜਾ ਹੀ ਆਵਾਜ਼ਾਂ ਲੱਗਿਆ ਦੇਣ ਆਹ ਉਹ ਲੜਕੀ ਕਹਿੰਦੀ ਇਹਦਾ ਟਿਕਾਣਾ ਹੀ ਕਿਤੇ ਦੂਰ ਹੈ ਲਓ ਸੁਣੋ ਪਾਗਲਪਨ ਸ਼ਰਾਬ ਵਿੱਚ ਕੀ ਹੋਇਆ ਸੀ ਸਰਦਾਰ ਊਧਮ ਸਿੰਘ ਤੋਂ ਪੀ ਕੇ 2 ਕਤੋਲੇ ਸ਼ਰਾਬ ਉਹਨੂੰ ਕਹਿੰਦਾ ਮਜਬੂਰ ਨਾ ਕਰ ਕਿਹੜਾ ਭਾਲੀਆਂ ਵਿਆਹ ਮੁਕਲਾਵਾ ਤੇਰਾ ਲੱਗ ਗਿਆ ਜਿੰਦੇ ਸ਼ਰੀਰ ਦਾ ਮੱਥਾ ਵੀ ਰੱਬ ਕਰੂ ਸ਼ਾਦੀ ਕਿਤੇ ਹੋ ਰਹੇ ਹੋ ਆਪਣੀ ਗਾਹਾਂ ਜਾ ਕੇ ਭਾਏ ਇਹ ਗੁੱਸੇ ਨਾਲ ਹੱਥ ਤੱਕ ਤਾ ਗੁਲਾਬ ਦਾ ਨਸ਼ਾ ਸੂਰ ਮੈਨੂੰ ਹੋਇਆ ਨੀ ਸ਼ਰਾਬ ਦਾ ਸੀਨ ਜਾ ਦੇ ਆ ਗਿਆ ਰੰਗੀਲੇ ਪੰਜਾਬ ਦਾ
आ गई ने तेरा जलाली शेर होके खाड़ेगा ओदे जल्लिया वाला ओदे जल्लिया वाला बाग हिक्के उत्ते चढ़ेगा ओदे जल्लिया वाला। मैनू मार दे प्यारे वीर बोलिया खड़े सामने दे सैण बन्नी टोलिया मौत खेल दी शहीद नाल होलिया बैरी जालम बेदोसिया ते गोली दाग दे नी बाजा मार दे बाजा मार दे शहीद जल्लिया वाले भाग दे ओ बाजा मार दे। साल 1919 दा इक आया सी हिंदू मुसलम कमी नारा लाया सी असी लवांगे आजादी शोर पाया सी बच्चे पुन्न ते मथूम गोलियां दे फेरने नी गन्ना पीड़ के हुक्म दे तयोड़ फेरने।